best way to make the sourdough. Time ਸੀਗਾ ਜਿੱਥੇ like max 2 or 3 people were there within like first few months and now it's 100 plus. Wow. ਚੀਜ਼ ਬਣਾਈ ਹੋਵੇ, ਕੋਈ ਬ੍ਰੈਡ ਬਣਾਇਆ ਹੋਵੇ ਜਾਂ ਕੇਕ ਬਣਾਇਆ ਹੋਵੇ ਇਦਾਂ ਦਾ ਜਿਹੜਾ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਸੀ ਪਰ ਜਦੋਂ ਟੇਸਟ ਕੀਤਾ ਹੋਵੇ ਉਹ ਇਹ ਹਾਲੇ ਰੀਸੈਂਟਲੀ ਹੋਇਆ ਬਹੁਤ ਹਾਰਡ ਹੁੰਦਾ ਇਹ ਵੀ ਚੀਜ਼ ਹੈ ਜਿਹੜੀ ਇੱਕ ਪਹਿਲਾਂ ਹੀ ਡਰਾ ਦਿੰਦੇ ਲੋਕਾਂ ਨੂੰ ਕਹਿ ਕੇ ਕਿ ਇਹ ਬਹੁਤ ਹਾਰਡ ਕੰਮ ਹੈ ਇਹ 'ਚ ਹੈ ਨੋ ਡਾਊਟ ਹੈ ਬਟ ਇੱਕ ਮੈਨੇਜਮੈਂਟ ਨਾਲ ਤੁਸੀਂ ਚਲੋਗੇ ਟਾਈਮ ਮੈਨੇਜਮੈਂਟ ਤੇ ਆਪਣਾ ਫੋਕਸ ਰੱਖੋਗੇ ਇਟਸ ਵੈਰੀ ਈਜ਼ੀ ਮੋਵੈਂਬਰ ਕਹਿੰਦੇ ਆ ਹਾਂਜੀ ਹਾਂਜੀ ਵੀ ਮੁੱਛਾਂ ਰੱਖ ਕੇ ਜਿਹਨੂੰ ਸਪੋਰਟ ਕਰਦੇ ਆ ਠੀਕ ਹੈ ਵੀ ਹਾਂ ਵੀ ਮੋਵੈਂਬਰ ਦੇ ਵਿੱਚ ਮੁੱਛਾਂ ਰੱਖੋ ਤੇ ਮੈਨੇਜ ਮੈਂਟਲ ਹੈਲਥ ਨੂੰ ਸਪੋਰਟ ਕਰੋ ਮੈਂ ਕਿਹਾ ਸਾਡੀ ਕਮਿਊਨਿਟੀ ਵਿੱਚ ਤਾਂ ਮੁੱਛਾਂ ਨਾਲ ਦਾੜੀ ਵੀ ਰੱਖਦੇ ਆ ਪਰ ਮੈਨੇਜ ਮੈਂਟਲ ਹੈਲਥ ਕਿੰਨੇ ਨੇ ਸਪੋਰਟ ਕਰਦੇ ਆ ਲਾਈਕ ਸਾਰਿਆਂ ਨੇ ਬਸ ਬੋਲਣਾ ਇਹਦਾ ਡਲ ਸਟੂਡੈਂਟ ਹੈ ਇਹਦਾ ਦਿਮਾਗ ਨਹੀਂ ਹੈ ਇਹ ਨਹੀਂ ਹੈ ਉਹ ਨਹੀਂ ਹੈ ਐਂਡ ਜਸਟ ਵਨ ਥਿੰਗ ਫॉर ਦੋਸ ਟੌਪਰਸ where are you now? ਜੀ what's next? I hope ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਇੰਜੋਏ ਕਰ ਰਹੇ ਹੋਵੋਗੇ ਦੀਵਾਲੀ ਵਧੀਆ ਗਈ ਤੁਹਾਡੀ ਬੰਦੀ ਛੋੜ ਵਧੀਆ ਗਿਆ ਅੱਜ ਸਾਡੇ ਨਾਲ ਇੱਕ ਗੈਸਟ ਨੇ ਜਿਹੜੇ ਬਹੁਤ ਸਪੈਸ਼ਲ ਕਹਿ ਲਓ ਕਿ ਕਲਾਕਾਰ ਆ ਆਰਟ ਆ ਮੈਂ ਇਹਨਾਂ ਨੂੰ ਕਈ ਦੇਰ ਤੋਂ ਰੀਲਸ 'ਚ ਫੋਲੋ ਕਰ ਰਿਹਾ ਸੀ ਆਪਣੀ ਗੱਲਬਾਤ ਹੋਈ ਤੇ ਮੈਂ ਕਿਹਾ ਵੀਰ ਆਓ ਸ਼ਾਇਦ ਤੁਸੀਂ ਵੀ ਇਹਨਾਂ ਦੀ ਰੀਲਸ ਦੇਖਦੇ ਹੋ ਇੰਸਟਾਗ੍ਰਾਮ ਤੇ ਅੱਜ ਸਾਡੇ ਨਾਲ ਸਟੂਡੀਓ 'ਚ ਨੇ ਨੋਟੀ ਬ੍ਰੈਡ ਬੇਕਰ ਤ੍ਰਿਮਨਦੀਪ ਸਤਿ ਸ਼੍ਰੀ ਅਕਾਲ ਭਾਈ ਥੈਂਕ ਯੂ ਫॉर ਇਨਵਾਈਟਿੰਗ ਥੈਂਕ ਯੂ ਵੈਰੀ ਮਚ ਤੁਹਾਡਾ ਆਉਣ ਲਈ ਵੀਰੇ ਪਹਿਲੀ ਗੱਲ ਤਾਂ ਆਲ ਦ ਵੇ ਫਰੋਮ ਆਕਲੈਂਡ ਵੀਰਾ ਸਾਡੇ ਕੋਲ ਹੈਮਿਲਟਨ ਆਇਆ ਥੈਂਕ ਯੂ ਉਹ ਸਰ ਉਹ ਭਾਈ ਤ੍ਰਿਮਨਦੀਪ ਨੋਟੀ ਬ੍ਰੈਡ ਬੇਕਰ ਕਿਵੇਂ ਮਤਲਬ ਕਿ ਕਿਉਂ ਇਹੀ ਨਾਮ ਕਿਉਂ ਸੋਚਿਆ ਵੀਰੇ ਨੋਟੀ ਬ੍ਰੈਡ ਬੇਕਰ ਭਾਈ honestly ਜਿਵੇਂ ਦੱਸਾਂ ਤੇ when I was gonna work on this page ਤੇ ਮੇਰੇ ਦਿਮਾਗ 'ਚ all of a sudden ਇਹੀ ਆਇਆ naughty bread baker ਤੇ I wanted to do something like funny reels or something related to bakery but ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਪਾਈਆਂ ਵੀ ਬਟ ਮੈਂ ਕਿਹਾ ਨਹੀਂ ਯਾਰ this is not my thing I don't want to do this like ਮੈਂ ਨੇਮ ਨਾਲ ਸਹੀ ਹਾਂ ਬਟ ਮੈਂ ਮੋਸਟਲੀ ਆਪਣਾ ਬਸ ਬੇਕਿੰਗ ਦੇ ਵਿੱਚ ਜਿਹੜਾ ਸੀਗਾ ਸਾਰਾ ਕੁਝ ਪਾਉਣਾ ਚਾਹੁੰਦਾ ਸੀਗਾ ਕਿ ਲਾਈਕ ਦਿਸ ਇਜ਼ ਇੰਡਸਟਰੀ ਐਜ਼ ਵੈਲ ਆਪਣੇ ਕਾਫੀ ਪੰਜਾਬੀ ਮੁੰਡੇ ਅਤੇ ਕੁੜੀਆਂ ਵੀ ਹੈਗੀਆਂ ਜਿਹੜੇ ਇਹਦੇ ਵਿੱਚ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਵੀ ਦੇਖ ਕੇ ਪਤਾ ਲੱਗੇ ਮੋਸਟਲੀ ਦੇ ਫੀਲ ਸ਼ਾਇ ਕਿ ਸਾਡੀ ਇਹ ਜੌਬ ਨਹੀਂ ਹੈ ਬੜੀ ਲੋ ਕਲਾਸ ਲੱਗਦੀ ਹੈ ਬਟ ਉਹਨਾਂ ਨੂੰ ਇਹ ਨਹੀਂ ਪਤਾ ਕਿ ਲਾਈਕ this is really a valuable skill which you have if you have it just don't lose it nice and ਜਦ ਵੀ ਤੁਸੀਂ ਕਿਸੇ ਜੌਬ ਤੇ ਜਾਂਦੇ ਹੋ ਇੱਕ ਪੈਸੇ ਦੇ ਮੋਟਿਵ ਨਾਲ ਨਾ ਜਾਓ ਤੇ ਇੱਕ ਪੈਸ਼ਨ ਦੇ ਪਿੱਛੇ ਜਾਓ if you go as per the money you are not gonna get most of it from a job so ਮੈਂ ਇਹ baking ਹਲੇ like almost ਮੈਨੂੰ ਹੋ ਚੁੱਕਿਆ ਹੈ like 6.5 years nice and starting experience was pretty bad ਤੇ let's roll with that like ਕਿਵੇਂ ਹੋਇਆ ਕਿੱਦਾਂ ਕੀਤਾ ਸਟਾਰਟ ਸਾਰਾ ਕੁਝ start ਜੇ ਤੁਸੀਂ ਬੇਕਿੰਗ 'ਚ ਇੰਟਰਸਟ ਕਰਦੇ ਹੋ ਤੁਹਾਡਾ ਚਾਹੇ ਸ਼ਾਪ ਹੈ ਨਹੀਂ ਹੈ ਤੁਸੀਂ ਬੇਕਿੰਗ ਨੂੰ ਲਾਈਕ ਕਰਦੇ ਹੋ ਤੇ ਭਾਵੇਂ ਆਪਣੇ ਘਰਦਿਆਂ ਲਈ ਹੀ ਬੇਕਿੰਗ ਕਰਨਾ ਪਸੰਦ ਕਰਦੇ ਹੋ ਤੁਹਾਡਾ ਕੋਈ ਬਿਜ਼ਨਸ ਆ ਬੇਕਿੰਗ ਦੇ ਨਾਲ ਰਿਲੇਟਡ ਜਾਂ ਬੇਕਿੰਗ ਇੰਡਸਟਰੀ ਦੇ ਵਿੱਚ ਜਾਣਾ ਚਾਹੁੰਦੇ ਹੋ ਬਹੁਤ ਇੰਪੋਰਟੈਂਟ ਅੱਜ ਦਾ ਪੋਡਕਾਸਟ ਤੁਹਾਡੇ ਲਈ ਇਹਨੂੰ ਜੇ ਲੰਬਾ ਵੀ ਹੋਇਆ ਹੁਣ ਸੇਵ ਕਰਕੇ ਰੱਖ ਲਿਓ ਤਾਂ ਕਿ ਅੱਗੇ ਜਾ ਕੇ ਦੁਬਾਰਾ ਦੇਖ ਸਕੋ ਵਿੱਚ ਵਿੱਚ ਰੁਕ ਕੇ ਦੇਖਣਾ ਤਾਂ ਵੀ ਦੇਖ ਸਕਦੇ ਹੋ ਬਟ ਆਈ ਥਿੰਕ ਮੇਕ ਸ਼ੋਰ ਕਰਿਓ ਕਿ ਐਂਡ ਤੱਕ ਤੁਹਾਡਾ ਪੋਡਕਾਸਟ ਤੁਸੀਂ ਜ਼ਰੂਰ ਸੁਣਿਓ ਕਿਉਂਕਿ ਇਹਦੇ ਵਿੱਚ ਬਹੁਤ ਟਿਪਸ ਮਿਲਣ ਵਾਲੀਆਂ ਤੁਹਾਨੂੰ ਠੀਕ ਆ ਕਈ ਤਰੀਕੇ ਨੇ ਜਿਹੜੇ ਤੁਹਾਨੂੰ ਅੱਜ ਤ੍ਰਿਮਨਦੀਪ ਨੇ ਆਪਣੇ ਕਹਿ ਲਓ ਕਿ ਮੇ ਬੀ ਸੀਕ੍ਰੇਟ ਸਾਨੂੰ ਕੁਝ ਦੱਸਣ ਸਾਡੇ ਨਾਲ ਸ਼ੇਅਰ ਕਰਨ ਤਾਂ ਕਿ ਆਪਾਂ ਵੀ ਇੱਕ ਬੇਕਿੰਗ ਦੇ ਸਕਿੱਲ ਨੂੰ ਆਪਣੀ ਲਾਈਫ 'ਚ ਇੰਟਰੋਡਿਊਸ ਕਰ ਸਕੀਏ ਜੇ ਨਹੀਂ ਕਰਦੇ ਓਕੇ ਤ੍ਰਿਮਨ ਲੈਟਸ ਸਟਾਰਟ ਤੁਸੀਂ ਦੱਸ ਰਹੇ ਸੀ ਮੈਨੂੰ ਪਹਿਲਾਂ ਬਿਫੋਰ ਵੀ ਸਟਾਰਟ ਦਾ ਪੋਡਕਾਸਟ ਕਿ ਤੁਸੀਂ ਪਹਿਲੀ ਜੌਬ ਬੇਕਿੰਗ ਦੇ ਵਿੱਚ ਸਟਾਰਟ ਕੀਤੀ ਇੱਥੇ ਆ ਕੇ ਰਾਈਟ ਜੀ that was the main reason you want to go ahead with this niche main ਮੇਰਾ ਇੰਟਰਸਟ ਬੇਕਿੰਗ ਦੇ ਵਿੱਚ ਹੋਇਆ I was like 14 and that time ਮੇਰੇ ਇੱਕ family friend ਹੈਗੇ she used to bake cakes and stuff and so ਉਹਦੇ ਇੰਟਰਸਟ ਮੇਰਾ ਵੀ ਬਣਨ ਲੱਗ ਪਿਆ ਮੈਂ ਉਹਨਾਂ ਨਾਲ ਤੋਂ ਹਲਕਾ ਜਿਵੇਂ like you know just giving a hand to her and helping her out and after that like ਮੈਂ like ਜਿਵੇਂ 12th standard pass ਕੀਤੀ back from India so I was like let's go out and study and luckily a course ਸੀਗਾ baking and patisserie ਦਾ okay and I was like let's pick it up right now so ਮੈਂ pick ਕੀਤਾ
and ਮੇਰਾ brother ਇੱਥੇ ਸੀਗਾ ਨਿਊਜ਼ੀਲੈਂਡ ਦੇ ਵਿੱਚ, so that was a plus point as well. Then I came here from overseas and I started this course. In the beginning I was like, okay, I want to learn cakes and all, not in the bread, more into cakes and pastry stuff. So first job which I got, that was Baker's Delight. And Baker's Delight, ਮੈਂ ਕਹਿੰਦਾ Baker's Delight ਇਹੋ ਜਿਹੀ ਜਗ੍ਹਾ ਜੇ ਤੁਹਾਨੂੰ ਬਿਲਕੁਲ ਵੀ ਨਹੀਂ ਪਤਾ ਬੇਕਿੰਗ ਦਾ, ਐਂਡ ਇਫ ਯੂ ਵਾਂਟ ਟੂ ਲਰਨ ਸਮਥਿੰਗ ਫਰਮ ਸਕ੍ਰੈਚ ਰਾਦਰ ਦੈਨ ਪ੍ਰੀਮਿਕਸਸ, ਪ੍ਰੀਮਿਕਸ ਨਾਲ ਵੀ ਸਟਾਰਟ ਕਰ ਸਕਦੇ ਹੋ, ਵਿਚ ਇਜ਼ ਅ ਗੁੱਡ ਥਿੰਗ, ਯੂ ਵਿਲ ਗੈਟ ਟੂ ਨੋ ਹਾਊ ਟੂ ਮੇਕ ਦ ਡੋ ਐਂਡ ਆਲ, ਬਟ Baker's Delight ਇੱਕ ਕਾਈਂਡ ਆਫ ਸਕ੍ਰੈਚ ਹੈ ਜਿਹਦੇ ਵਿੱਚ ਤੁਸੀਂ ਸਟਾਰਟ ਕਰ ਸਕਦੇ ਹੋ ਲਰਨ ਕਰਨਾ ਸਾਰਾ ਕਿ ਕਿਵੇਂ ਪ੍ਰੋਸੈਸ ਹੁੰਦਾ ਸਾਰਾ ਬ੍ਰੈਡ ਬਣਨ ਦਾ ਜਾਂ ਬਾਕੀ ਪੇਸਟਰੀਜ਼ ਬਣਨ ਦਾ. ਸੋ ਜਦ ਮੈਂ ਉੱਥੇ ਜੁਆਇਨ ਕੀਤਾ ਐਂਡ ਇਟ ਵਾਸ ਪ੍ਰੀਟੀ ਬੈਡ ਐਕਸਪੀਰੀਅੰਸ. ਸੋ ਲਾਈਕ company wise, staff wise, and environment, everything. So when I did this first job, I think I worked for a couple of months for free, and mainu bas aa keh ke ki like training hai, I didn't got paid. And I remember main blockers mein rehanda thi us time, and mera kaam main dasna nahi because I don't want to bring that name. No, fair enough. And that's the past. So all the way I used to come to the east, central east, that's all I can say. ਤੇ ਉੱਥੇ ਮੈਂ ਆ ਕੇ ਕੰਮ ਕਰਨਾ and not getting proper training. All I was getting was like just a side labor thing, and I was treated like shit. So they used to bully me all night and like ਆਪਣੇ ਪੰਜਾਬੀ ਦੇ ਗਾਲ ਵੀ ਕੱਢਦੇ ਨਹੀਂ ਕਦੇ ਕੁਝ, and ਮੈਂ ਫਰਸਟ੍ਰੇਟ ਹੋ ਚੁੱਕਿਆ ਸੀਗਾ ਕਿ ਲਾਈਕ ਯਾਰ ਇਹ ਇੰਡਸਟਰੀ ਹੈ ਕੀ ਹੈ ਯਾਰ, ਮੈਂ ਲਾਈਕ ਆਪਣੀ ਵਧੀਆ ਲਾਈਫ ਇੰਡੀਆ ਦੇ ਵਿੱਚ ਛੱਡ ਕੇ ਮੈਂ ਇੱਥੇ ਆਇਆ ਐਂਡ is this what I'm gonna see? ਮੈਂ ਤਾਂ ਇਸ ਤੋਂ ਵਧੀਆ ਇੰਡੀਆ ਸੀਗਾ ਐਂਡ ਮੈਂ ਕੁਝ ਲਰਨ ਨਹੀਂ ਕਰ ਰਿਹਾ, ਐਟ ਦੀ ਐਂਡ I'm just getting, you know, like all this crap. ਫਿਰ ਉਸ ਤੋਂ ਬਾਅਦ ਮੇਰਾ ਲਾਈਕ ਮੈਂ ਜਦ ਜੌਬਲੈਸ ਹੋਇਆ ਕਿਉਂਕਿ ਮੈਂ ਉਹ ਜੌਬ ਛੱਡਤੀ ਸੀਗੀ, ਤੇ ਉਸ ਤੋਂ ਬਾਅਦ ਫਿਰ ਮੈਨੂੰ ਕਿਚਨ ਦੇ ਵਿੱਚ ਮਿਲਿਆ ਸੀ ਓਪਰਚੁਨਿਟੀ ਕਰਨ ਦਾ. ਇਟ ਵਾਸ ਇਨ ਆਟੋ ਸਕੁਆਇਰ ਕਾਫੀ ਕਲੱਬ. So that's how the cash flow and everything started, that okay ਆਪਣੇ ਹੁਣ ਖਰਚੇ ਕੱਢ ਸਕਦੇ ਹਾਂ, ਬਟ ਮੇਰਾ ਸਟਿਲ ਮਾਈਂਡ ਸੀਗਾ ਕਿ ਨਹੀਂ ਮੈਂ ਬੇਕਿੰਗ ਦੇ ਵਿੱਚ ਹੀ ਜਾਣਾ ਚਾਹੁੰਦਾ. ਸੋ ਮੇਰੀ ਫਰਸਟ ਬੇਕਿੰਗ ਜਿਹੜੀ ਮੈਂ ਕਹਿ ਸਕਦਾ ਐਕਚੁਅਲ ਬੇਕਿੰਗ ਜੌਬ, that was in Amano, that was in 2019, like end of that year. ਤੇ ਮੈਂ ਜਦ Amano join ਕੀਤਾ ਉੱਥੇ I was just as an assistant baker, used to do just odd stuff like cutting off apples for the jam or something small little stuff, almond croissants ਦੇ ਉੱਤੇ like paste ਕਰ ਕਰਕੇ ਉਹਨੂੰ ਬਣਾ ਦੇਣਾ, ਛੋਟਾ ਮੋਟਾ ਕੰਮ ਜਿਵੇਂ ਕਰਦੇ ਆ. ਤੇ ਮੈਂ ਦੇਖਦਾ ਸੀ ਜਿਹੜੇ ਬਾਕੀ ਬੇਕਰਸ ਹੈ ਯਾਰ ਇੰਨੀ ਵਧੀਆ ਬ੍ਰੈਡ ਬਣਾ ਰਹੇ ਆ, ਇਹ ਕਿਵੇਂ ਕਰ ਰਹੇ ਆ, ਇਹ ਮੈਨੂੰ ਲੱਗਦਾ ਨਹੀਂ ਰਿਹਾ ਕਿ ਇੰਨਾ ਔਖਾ ਹੈਗਾ ਕੰਮ, ਬਟ ਕਿ ਮਤਲਬ ਇੱਕ ਹਵਾ ਕੀ ਬਣਾਇਆ ਹੋਇਆ ਕਿ ਇਹ ਕੰਮ ਬਹੁਤ ਹਾਰਡ ਹੁੰਦਾ. ਇਹ ਵੀ ਚੀਜ਼ ਹੈ ਜਿਹੜੀ ਇੱਕ ਪਹਿਲਾਂ ਹੀ ਡਰਾ ਦਿੰਦੇ ਲੋਕਾਂ ਨੂੰ ਕਹਿ ਕੇ ਕਿ ਇਹ ਬਹੁਤ ਹਾਰਡ ਕੰਮ ਹੈ, ਇਹ 'ਚ ਹੈ, ਨੋ ਡਾਊਟ ਹੈ, ਬਟ ਇੱਕ ਮੈਨੇਜਮੈਂਟ ਨਾਲ ਤੁਸੀਂ ਚਲੋਗੇ, ਟਾਈਮ ਮੈਨੇਜਮੈਂਟ ਤੇ ਆਪਣਾ ਫੋਕਸ ਰੱਖੋਗੇ, ਇਟਸ ਵੈਰੀ ਈਜ਼ੀ. ਇਟਸ ਨੋਟ ਅ ਹਾਰਡ ਜੌਬ. ਥੋੜੀ ਚੀਜ਼ਾਂ ਹਾਂ ਲਰਨ ਕਰਨ ਦਾ ਆਉਂਦਾ, ਔਰ ਵਿਚ ਵਿਲ ਬੀ ਟਾਈਮ ਟੂ ਟਾਈਮ. So when I started watching these bakers and all, and I was like, nah, I want to be on the oven. Like, मैं ये काम नहीं करना. And by God's grace, एक कुड़ी सीगी उत्थे, Mia. She was like from Italy, yeah, she was from Italy. And उन्ने मैंने पूछा कि तू करदा की है इत्थे? मैं कहा just assistant baker, मैं odd stuff like it. कहती you should come on the baking. उन्ने मैंने baking ਦੇ ਵਿੱਚ ਖਿੱਚਿਆ, bread baking ਦੇ ਵਿੱਚ. ਉਹਨੇ ਮੈਨੂੰ ਸਾਰੇ ਬੇਸਿਕਸ ਸਾਰਾ ਕੁਝ ਲਾਈਕ ਰੈਸਿਪੀ ਦੀ ਰੇਸ਼ੀਓਜ਼, ਹਾਊ ਟੂ ਲਾਈਕ ਫੀਡ ਯੋਰ ਸਟਾਰਟਰ, ਸਟਾਰਟਿੰਗ ਫਰਮ ਆਲ ਦ ਵੇ ਫਰਮ ਦ ਬਾਟਮ ਸਾਰਾ ਸਿਖਾਉਣਾ ਸ਼ੁਰੂ ਕੀਤਾ. ਐਂਡ ਉਹਨੇ ਵੀ ਮੈਨੂੰ ਬਹੁਤ ਸ਼ਿਟ ਦਿੱਤੀ ਹੈ, ਲਾਈਕ ਸਿਖਾਉਣ ਵੇਲੇ ਵੀ ਲਾਈਕ ਸ਼ੀ ਵਾਸ ਰੀਅਲੀ ਸਟ੍ਰਿਕਟ. But they could shit there is now the but that was a positive thing that like okay ਤੂੰ ਇਹ ਗਲਤ ਕੀਤਾ ਤੇ ਅੱਜ ਤੈਨੂੰ ਮੈਂ ਇੱਥੇ ਨਹੀਂ, ਤੈਨੂੰ ਅਗਲੀ ਵਾਰੀ ਅਵਨ ਤੇ ਨਹੀਂ ਰੱਖੂੰਗੀ ਜੇ ਅਗਲੀ ਵਾਰੀ ਏਦਾਂ ਕੀਤਾ. ਜੇ ਮੈਂ ਹੁਣ ਸਕੋਰਿੰਗ ਹੁੰਦੀ ਹੈ ਬ੍ਰੈਡ ਦੀ, ਉਸ ਇੱਕ ਰੀਜ਼ਨ ਹੁੰਦਾ ਉਹਨੂੰ ਸਕੋਰ ਕਰਦੇ ਤਾਂ ਕਿ ਏਅਰ ਨਿਕਲੇ ਤੇ ਉਹਦੀ ਰਾਊਂਡ ਸ਼ੇਪ ਆਏ. ਉਹ ਸਭ ਤੋਂ ਹਾਰਡ ਪਾਰਟ ਲੱਗਦਾ ਲੋਕਾਂ ਨੂੰ, ਬਟ ਵਿਚ ਇਜ਼ ਕਿਸੇ ਨੂੰ ਸਾਲ ਤੋਂ ਵੀ ਵੱਧ ਲੱਗ ਜਾਂਦੇ ਸਿੱਖਣ ਨੂੰ. ਤੇ ਜਦ ਮੈਂ ਉਹ ਕਰਦਾ ਸੀਗਾ ਮੇਰੇ ਹੱਥ ਤੇ ਉਹਨੇ ਸਕ੍ਰੇਪਰ ਮਾਰਨੇ ਕਿ ਨਹੀਂ ਇਹ ਗਲਤ ਹੈ, ਤੂੰ ਏਦਾਂ. ਸ਼ੀ ਵਾਜ਼ ਅ ਰੀਅਲੀ ਓਲਡ ਸਕੂਲ ਟੀਚਰ ਐਂਡ ਉਹਨੇ ਮੈਨੂੰ ਫਿਰ ਕੰਮ ਸਿਖਾਇਆ. ਦੈਨ ਆਫਟਰ ਦੈਟ ਲਾਈਕ ਮੈਂ for the immigration rules, I had to move out of Auckland. So that time I worked there for I think more than 2 years in Amano, and फिर मैं move कर रहा सीगा Hastings. Hastings was, there were some tough times going in my life as well.
that time it wasn't just because of the job. It was something emotional and other things as well, personal. Where Hastings, same thing, वापस repeat होने लग पई, like stealing my money, arguments and all. And after that, I was like, nah, I can't take this. And I just walked out of the job. ਉੱਥੇ ਵੀ ਲਾਈਕ ਆਪਣੀ ਕਮਿਊਨਿਟੀ ਵਿੱਚ ਜੌਬ ਕਰ ਰਹੇ ਸੀ? ਨਹੀਂ, ਉੱਥੇ he was, I think, French. Okay. He was French. And but ਇਹ ਕੁਝ ਚੀਜ਼ਾਂ ਆਪਣੇ ਪੰਜਾਬੀ ਵਾਲੇ ਵੀ ਕੁਝ ਗਲਤ ਕੀਤੀਆਂ, ਲਾਈਕ ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ, ਲਾਈਕ ਹਰ ਬੰਦਾ ਗਰੋ ਕਰਨਾ ਚਾਹੁੰਦਾ। ਇਟਸ ਲਾਈਕ ਤੁਸੀਂ ਰੈਜ਼ੀਡੈਂਸੀ ਮਿਲੀ ਨਾਲ ਦੇ ਨਾਲ ਯੂ ਜਸਟ ਰਨਿੰਗ ਅਵੇ, ਐਂਡ ਮੇਬੀ ਉਹ ਫਰਸਟ੍ਰੇਸ਼ਨ ਸੀਗੀ, ਉਹ ਮੇਰੇ ਤੇ ਕੱਟ ਰਿਹਾ ਸੀਗਾ। But that French guy, yeah, because ਉਹਦੇ ਕੋਲ ਕੋਈ ਪਹਿਲਾਂ ਪੰਜਾਬੀ ਕੰਮ ਕਰ ਰਿਹਾ ਹੋਣਾ ਜਾਂ ਇੰਡੀਅਨ ਕਰ ਰਿਹਾ ਸੀ, ਉਹ ਰੈਜ਼ੀਡੈਂਸੀ ਤੋਂ ਬਾਅਦ ਮੂਵ ਆਊਟ ਹੋ ਗਿਆ, and then you came in. Yeah. Okay. And that was like my very first week. Good example actually. ਇਹ ਬਹੁਤ ਲੋਕਾਂ ਨਾਲ ਹੁੰਦਾ, ਜਿਨ੍ਹਾਂ ਨਾਲ ਹੁੰਦਾ ਉਹਨਾਂ ਨੂੰ ਲੱਗਦਾ ਹੈ ਕਿ ਇਹ ਲੋਕ ਇਦਾਂ ਕਰਦੇ ਆ, ਪਰ he might have helped the other guy already. Okay. Yes. Sorry. Carry on. No worries. ਤੇ ਜਿਵੇਂ ਮੈਂ walk out ਕੀਤਾ, I was like so relieved ਕਿ ਮੈਂ seriously I'm just away from all that negativity, you know. Then I can move back to Auckland and ਮੈਨੂੰ job straight away ਮਿਲ ਗਈ ਸੀਗੀ Elfono ਦੇ ਵਿੱਚ, which was in Ponson Bay. It's closed now. I think it's another company now. And Daily Bread ਜਿੱਥੇ ਮੈਂ ਉਸ ਤੋਂ ਬਾਅਦ ਕੰਮ ਸ਼ੁਰੂ ਕੀਤਾ, they were approaching me ਕਿ ਤੂੰ ਆ ਜਾ ਸਾਡੇ ਕੋਲ। Okay. And ਮੈਂ ਉੱਥੇ ਹੀ ਕੰਮ ਕਰਨਾ ਚਾਹੁੰਦਾ ਸੀ, but that time ਉਹ vacancy ਸੀਗੀ ਨਹੀਂ, ਤੇ ਜਿਵੇਂ ਨਿਕਲੀ ਮੈਂ ਉੱਥੇ ਗਿਆ, ਮੈਂ ਉੱਥੇ ਕੰਮ start ਕੀਤਾ। That is the place I can literally say one of the best working place I ever had. Daily Bread. Best. Okay. And you had the legend bakers working there. My boss, Patrick, he is I think 26th or 27th generation baker. Mera head baker, Reese Harvey. ਉਹਨੇ ਮੈਨੂੰ like literally as an elder brother ਮੇਰੀ guidance ਕੀਤੀ, ਸਾਰਾ ਕੁਝ ਮੈਨੂੰ ਉਹਨੇ help out ਕੀਤਾ, support ਕੀਤੀ, and I'm still thankful to them. ਹਾਲੇ ਤੱਕ that like that was the best ever time. Nice. ਮੇਰਾ ਇਮੋਸ਼ਨਲੀ ਕੁਝ ਹੋਏ ਜਾਂ ਜੋ ਵੀ ਮੇਰਾ like ਲਾਈਫ ਦੇ ਵਿੱਚ ਕ੍ਰਾਈਸਿਸ ਚੱਲ ਰਿਹਾ ਸੀ, they were like standing next to me. ਤੇ ਉਸ ਤੋਂ ਬਾਅਦ ਮੈਂ ਉੱਥੇ like this is a funny thing as well. ਜਿਸ ਟਾਈਮ ਮੇਰਾ ਲਾਸਟ ਡੇ ਸੀਗਾ ਉੱਥੇ ਡੇਲੀ ਬ੍ਰੈਡ ਦੇ ਵਿੱਚ, it was 3 years 3 months 3 days. Wow. 333. Okay. Yeah. And so Daily Bread ਛੱਡਣ ਦਾ ਇੱਕ ਹੀ ਰੀਜ਼ਨ ਸੀਗਾ ਜਿਹੜਾ ਮੈਂ ਆਪਣਾ ਆਨਲਾਈਨ ਸਟਾਰਟ ਕੀਤਾ ਸੀਗਾ, that I'm helping out commercial bakers and home bakers. I wanted to focus more on this, and so that's the reason why I took this big risk. Okay. We'll come back to that online thing. Yeah. ਇੱਕ ਕਦਮ ਪਿੱਛੇ ਚੱਲਦੇ ਹਾਂ। ਹਾਂਜੀ। ਤੁਸੀਂ ਕਹਿ ਰਹੇ ਹੋ ਤੁਸੀਂ ਇੱਥੇ ਸਟੱਡੀ ਜਦੋਂ ਲੈ ਕੇ ਆਏ ਹੋ, ਹਾਂਜੀ ਥੋੜੀ ਬੇਕਿੰਗ ਦੀ, ਪੇਸਟਰੀਜ਼ ਦੀ ਸਟੱਡੀ ਸੀਗੀ। ਓਕੇ, ਬਹੁਤ ਬੱਚੇ ਆਉਂਦੇ ਨੇ ਇਹ ਸਟੱਡੀਜ਼ ਦੇ ਵਿੱਚ ਨਾ, ਕੁਕਿੰਗ, ਬੇਕਰੀ, ਸ਼ੈਫ ਦੇ ਵਿੱਚ ਆਉਣਾ ਨਾ, ਤੇ ਲੇਟਰ ਔਨ ਉਹਨਾਂ ਜਦੋਂ ਕੋਰਸ ਫਿਨਿਸ਼ ਹੁੰਦੇ ਨੇ ਤੇ ਜਸਟ ਮੂਵ ਟੂ ਡਿਫਰੈਂਟ ਜੌਬਸ, ਉਹਨਾਂ ਦੀ ਰੈਜ਼ੀਡੈਂਸੀ ਹੋ ਜਾਂਦੀ ਆ। ਕੀ ਲੱਗਦਾ ਮੇਨ ਕੀ ਕਾਰਨ ਹੁੰਦੇ ਆ? ਮਾਈਂਡ ਸੈਟ ਨਹੀਂ ਹੁੰਦਾ ਉਹਨਾਂ ਦਾ ਇਸ ਚੀਜ਼ ਨੂੰ ਲੈ ਕੇ, ਜੌਬ ਨੂੰ ਇੰਨਾ ਉਹ ਨਹੀਂ ਮੰਨਦੇ ਵੀ ਹਾਂ ਇਟਸ ਦੇयर ਇਜ਼ ਨੋ ਗੁੱਡ ਮਨੀ ਇਨ ਦਿਸ। ਵਾਟ ਡੂ ਯੂ ਥਿੰਕ? ਤੁਹਾਡੇ ਨਾਲ ਵੀ ਹੋਣੇ ਸਟੂਡੈਂਟਸ ਹੈਗੇ ਬਥੇਰੇ, ਮੋਸਟਲੀ ਜਸਟ ਰਨ ਆਫਟਰ ਮਨੀ, ਐਂਡ ਆਲਸੋ ਲਾਈਕ ਜੇ ਉਹਨਾਂ ਦਾ ਮੋਟਿਵ ਇਹੀ ਹੁੰਦਾ ਹੈ ਇਹੋ ਜਿਹੀ ਸਟੱਡੀ ਪਿਕ ਕਰਨ ਦਾ ਕਿ ਲਾਈਕ ਵੀ ਜਸਟ ਵਾਂਟ ਰੈਜ਼ੀਡੈਂਸੀ, ਬਟ if you just follow your passion, stay consistent, opportunities grow ਹੋਣਗੀ। ਤੇ ਹੁਣ ਮੈਂ ਜਿਵੇਂ ਲਾਈਕ ਕਦੇ ਬੇਕਿੰਗ ਨਹੀਂ ਕੀਤੀ ਸੀਗੀ, ਮੇਰਾ ਪਿੱਛੇ ਬੈਕ ਦੇ ਵਿੱਚ ਕੁਝ ਹੋਰ ਵੀ ਇੰਟਰਸਟ ਸੀਗੇ ਸਪੋਰਟਸ ਦੇ ਵਿੱਚ, ਬਟ ਮੈਂ ਜਦ ਬੇਕਿੰਗ ਕੀਤੀ ਮੈਂ ਉਸ ਤੇ ਕੰਸਿਸਟੈਂਟ ਰਿਹਾ। ਮੈਨੂੰ ਸੌਰੀ ਤ੍ਰਿਮਨਦੀਪ ਦੱਸ ਰਿਹਾ ਸੀ ਹੀ ਇਜ਼ ਟਾਈਕਵਾਂਡੋ ਗੋਲਡ ਮੈਡਲਿਸਟ, ਐਂਡ ਆਈ ਵਾਸ ਲਾਈਕ ਓਕੇ। ਨਹੀਂ, that was an interesting part actually. ਮੈਨੂੰ ਬੜਾ ਜਾਣ ਕੇ ਚੰਗਾ ਲੱਗਿਆ ਐਕਚੁਅਲੀ ਕਿ ਇੰਨੀ ਸਪੋਰਟਸ ਬੈਕਗ੍ਰਾਉਂਡ ਤੋਂ ਬਾਅਦ the person's niche is in the kitchen now. like ਕਿਵੇਂ ਨਾ? ਬਿਲਕੁਲ। ਸੋ ਸਟਾਰਟਿੰਗ ਦੇ ਵਿੱਚ ਜਿਵੇਂ ਲਾਈਕ 7 or 8 ਦੀ ਏਜ ਦੇ ਵਿੱਚ ਮੈਂ ਟਾਈਕਵਾਂਡੋ ਸ਼ੁਰੂ ਕੀਤੀ ਸੀ, ਤੇ ਉਸ ਤੋਂ ਬਾਅਦ ਮੈਂ 11 ਦੀ ਏਜ ਦੇ ਵਿੱਚ ਬਲੈਕ ਬੈਲਟ ਬਣ ਗਿਆ ਸੀਗਾ, ਐਂਡ ਆਈ ਵਾਸ ਲਾਈਕ ਨੈਸ਼ਨਲ ਮੈਡਲਿਸਟ, ਸਟੇਟ ਚੈਂਪੀਅਨ, and everything. I was on my game was on a really good point, and so key hoya just a fight before, that was in, I think I was that time 14. fight to pehla hi like while practicing mera ankle twist ho gaya siga, and
but I still fought that fight and I won a gold medal. ਫਿਰ ਉਸ ਤੋਂ ਬਾਅਦ ਲਾਈਕ ਫ੍ਰੈਕਚਰ ਸੀਗਾ ਐਂਡ ਡਾਕਟਰਸ ਕਹਿੰਦੇ ਕਿ ਨਹੀਂ ਜੇ ਇਹਨੇ ਕੰਟੀਨਿਊ ਕੀਤੀ ਹੈ ਸਪੋਰਟਸ ਇਹਦਾ ਮੇ ਬੀ ਲੈਗ ਦੀ ਗਰੋਥ ਰੁਕ ਜਾਏ। ਵਾਓ। ਐਂਡ you were 14, yeah. Okay, ਤੇ ਪੇਰੈਂਟਸ ਵੀ ਥੋੜੇ ਹੋ ਗਏ ਤੇ ਕਹਿੰਦੇ ਕਿ ਚਲ ਇਟਸ ਆਲ ਗੁੱਡ ਤੂੰ ਰੁਕ ਜਾ ਨਾ ਕਰ ਬਟ that was some hard part ਉਤੋਂ ਨਿਕਲਣਾ ਬਹੁਤ ਮੁਸ਼ਕਿਲ ਸੀਗਾ ਬਿਕਾਜ਼ ਉਸ ਗੇਮ ਨੂੰ ਮੈਂ ਕਾਫੀ ਸਾਲ ਦਿੱਤੇ ਸੀਗੇ ਐਂਡ ਕਾਫੀ ਨਾਮ ਵੀ ਬਣਿਆ ਸੀਗਾ back in home like sare like I was a rising star of my school but later on it turned out really bad and so I was weak in studies. I can just I'm not gonna lie. I was weak in studies. Like I knew that school is not for me and mostly my sports the which like physical activities the which siga involved and after that like jad school da matlab siga unhone menu like he's our rising star kid and all ankle fracture they said he's just a dull student. Oh my god. And there was some things which I think like every parent should take care of it ਕਿ ਤੁਹਾਡੇ ਬੱਚੇ ਨੂੰ ਕਦੇ ਕੋਈ ਬੁਲੀ ਨਾ ਕਰੇ ਸਕੂਲ ਦੇ ਵਿੱਚ ਐਂਡ ਮੇਰਾ ਲਾਈਕ ਇੱਕ ਸੈਪਰੇਟ ਬੈਂਚ ਕਰਕੇ ਰੱਖ ਦੇਣਾ ਸਕੂਲ ਨੇ ਕੀਤਾ। ਹਾਂਜੀ ਐਂਡ ਲਾਈਕ ਸਾਰਿਆਂ ਨੇ ਬਸ ਬੋਲਣਾ ਇਹਦਾ ਡਲ ਸਟੂਡੈਂਟ ਹੈ ਇਹਦਾ ਦਿਮਾਗ ਨਹੀਂ ਹੈ ਇਹ ਨਹੀਂ ਹੈ ਉਹ ਨਹੀਂ ਹੈ ਐਂਡ ਜਸਟ ਵਨ ਥਿੰਗ ਫॉर ਦੋਸ ਟੌਪਰਸ where are you now? Yeah. No, fair enough. Study like school is not for everyone, bro. Yeah. It doesn't make sense. I know a mindset है कितने के पढ़ाओ but सारे IAS नहीं बन सकते सारे you know who's gonna be baker who's gonna be like you know athletes and I know but I think the time is changing now. ਬਿਲਕੁਲ obviously ਹੁਣ ਤੁਸੀਂ ਜਦੋਂ ਤੁਹਾਡੇ ਬੱਚੇ ਹੋਣੇ ਆਗੇ it's gonna be different world ਬਿਲਕੁਲ ਨਾ ਆਪਾਂ ਜਿਹੜੇ ਜਿੱਦਾਂ grow up ਹੋਏ it's different ਕਿ ਹਾਂ ਪੜ੍ਹਾਈ ਸਭ ਤੋਂ ਜ਼ਿਆਦਾ ਪੈਰਾਮਾਊਂਟ ਰੱਖੀ ਜਾਂਦੇ ਕਿ ਹਾਂ ਪੜ੍ਹਾਈ ਆ ਤੂੰ ਉਹ ਤੋਂ ਬਿਨਾਂ ਕੁਝ ਨਹੀਂ but now it's not that ਹੈ ਨਾ world is changing. World is changing. Yeah, totally. Thank you for sharing that part actually. I think it's good to be vulnerable. ਕਿਉਂਕਿ ਕਈ ਲੋਕਾਂ ਨੂੰ ਪਤਾ ਲੱਗਦਾ ਕਿ ਹਾਂ ਅਸੀਂ ਇਕੱਲੇ ਨਹੀਂ ਹੈਗੇ ਇਹ ਚੀਜ਼ਾਂ ਦੇ ਵਿੱਚ that's good to know bro that's good to know thank you no worries at all carry on with the okay ਤੁਸੀਂ ਆਏ ਤੁਸੀਂ ਆਪਣੀ ਬੇਕਿੰਗ ਦੀ ਜੌਬਸ ਵਗੈਰਾ ਕੀਤੀਆਂ ਨਾ ਸਕਿੱਲ ਸੈਟ ਸ਼ਾਰਪ ਕੀਤਾ ਆਪਣਾ ਵਿੱਚ ਪ੍ਰੋਪਰ ਹੁਣ ਤੁਸੀਂ ਆਨਲਾਈਨ ਕੋਚਿੰਗ ਸਟਾਰਟ ਕੀਤੀ ਹੈ ਹਾਂਜੀ who's your client base mostly my clients are from Europe and Canada and States ਤੇ New Zealand ਦੇ ਵੀ ਹੈਗੇ but it's pretty less I think I just have 5 clients at the moment from New Zealand ਜਿਨ੍ਹਾਂ ਦੀ ਇੱਕ ਦੀ ਬੇਕਰੀ ਹੈ ਆਪਣੀ ਤੇ ਬਾਕੀ are commercial bakers who are actually working in bakeries and restaurants so ਉਹ ਮੇਨ ਨੇ and mostly ਜਿਹੜੇ ਹੈਗੇ ਆ ਮੈਂ ਬਹੁਤ commercial ਤੇ home bakers ਨੂੰ help ਕਰ ਰਿਹਾ home bakers ਜਿਹੜੇ ਘਰੇ ਕੁਝ bake ਕਰਨਾ ਚਾਹੁੰਦੇ easy ਹੁਣ sourdough ਦਾ ਜਿਵੇਂ ਮੇਰਾ ਮੇਨ ਜਿਹੜਾ product ਮੈਂ ਜਿਸ ਸਪੈਸ਼ਲਿਸਟ ਆ I can say sourdough bread. Nice. So sourdough bread is one of the best bread you can ever had rather than having some different which you get in supermarkets like normal white bread ho gaya ya whole meal can ਦੇ ਜਿਹੜੇ ਇਹਨਾਂ ਨਾਲੋਂ way better sourdough bread ਹੈ because ਉਹਦੇ ਵਿੱਚ ਸਿਰਫ 4 ingredients ਹੈ flour water salt and starter that's it and naturally ਉਹ wild yeast ਹੈ ਉਹਨੇ rise ਕਰਨਾ ਉਹਨੂੰ and it is organic you don't have to like you know get worried about emulsifiers or anything which is added in the other breads which is not in the sourdough so also ਮੇਰੇ ਕੁਝ clients ਹੈਗੇ ਜਿਨ੍ਹਾਂ ਨੇ ਕਿਹਾ ਕਿ sourdough bread ਖਾਣ ਤੋਂ ਬਾਅਦ like ਮੇਰੇ mother ਜਿਵੇਂ ਬਹੁਤ ill ਸੀਗੇ ਉਹ ਖਾਣਾ ਨਹੀਂ ਖਾ ਸਕਦੇ ਸੀਗੇ ਜਾਂ ਕੁਝ ਉਹਨਾਂ ਨੇ sourdough bread ਖਾਧਾ and they started feeling better ਉਹਨਾਂ ਦੀ energy and also ਉਹਨਾਂ ਦੀ health ਵਧੀਆ ਹੋਣ ਲੱਗ ਪਈ that's good ਹਾਂਜੀ wow ਜਿਹੜੇ ਤੁਸੀਂ ਕਹਿ ਰਹੇ ਤੁਹਾਡੇ client ਵੈਸੇ ਯੂਰਪ ਚ ਕੈਨੇਡਾ ਚ ਹਨਾ who are they ਤੁਸੀਂ ਕਹਿ ਰਹੇ like ਘਰ home making are they like big franchises as well ਤੁਹਾਡੀ ਕੋਈ ਕਸਟਮਾਈਜ਼ ਕੋਈ ਰੈਸਿਪੀ ਹੈ ਜਿਹੜੀ ਤੁਸੀਂ ਇੱਕ ਸਪੈਸੀਫਿਕ ਲੋਕਾਂ ਨੂੰ ਵੇਚਦੇ ਹੋ ਕਿ ਇਟਸ ਲਾਈਕ ਅ ਜਨਰਲ ਫॉर एवरीवन ਇਟਸ ਜਨਰਲ ਬਟ ਡਿਪੈਂਡ ਕਰਦਾ normally recipes ਸਾਰੀ same ਹੁੰਦੀ ਹੈ you have to adjust the units so units ਵੀ adjust ਤਦ ਹੁੰਦੀ ਹੈ like flour ਦੀ quality ਦੇ ਉੱਤੇ flowers ਦੀ ਵੀ different qualities ਹੁੰਦੀ ਹੈ ਜਿਹੜੀ bread flour ਹੁੰਦਾ ਉਹ it's like a strong level flour ਉਹਦੇ ਵਿੱਚ protein level ਜ਼ਿਆਦਾ ਹੁੰਦਾ ਹੈ which is like high gluten which holds the bread and absorbs water ਹੁਣ ਕੁਝ flours ਹੁੰਦੇ ਆ ਜਿਵੇਂ cakes ਲਈ ਹੁੰਦੇ ਆ soft flours
ਸੌਫਟ ਫਲਾਵਰਸ ਯੂਜ਼ ਕਰਦੇ ਹੋ, ਬ੍ਰੈਡ ਲਈ ਜੇ ਯੂਜ਼ ਕਰੋਗੇ ਉਹਦੇ ਵਿੱਚ ਪਾਣੀ ਜ਼ਿਆਦਾ ਅਬਜ਼ੌਰਬ ਨਹੀਂ ਕਰ ਪਾਏਗਾ, ਜਿਹਦੇ ਕਰਕੇ ਉਹ ਤੁਹਾਡੀ ਕੰਸਿਸਟੈਂਸੀ ਨਹੀਂ ਆਉਣੀ ਪ੍ਰੋਡਕਟ ਦੇ ਵਿੱਚ, ਜਾਂ ਫਿਰ ਆਪਣਾ ਕੀ ਕਹਿੰਦੇ ਆ, ਇਟ ਇਜ਼ ਗੋਣਾ ਬੀ ਫਲੈਟ, ਇਟਸ ਨੋਟ ਗੋਣਾ ਰਾਈਜ਼ ਵੈਲ। ਦੇਰ ਆਰ ਮੈਨੀ ਅਦਰ ਫੈਕਟਰਸ ਐਜ਼ ਵੈਲ ਵਿਚ ਕੈਨ ਅਫੈਕਟ ਯੂਰ ਬ੍ਰੈਡ। ਸੋ ਜਿਵੇਂ ਕਿ ਹੁਣ ਬ੍ਰੈਡ ਦੀ ਆਪਾਂ ਫਲਾਵਰ ਦੀ ਗੱਲ ਕਰ ਰਹੇ ਸੀਗੇ, ਫਲਾਵਰਸ ਦੇ ਵਿੱਚ ਹੁਣ ਇਹ ਹੈ ਕਿ T50, T00, T55 ਇਹੋ ਜਿਹੀ ਵੈਰਾਈਟੀਜ਼ ਵੀ ਆਉਂਦੀ ਹੈ ਫਲਾਵਰਸ ਦੀ। ਐਕਚੁਅਲੀ ਮੈਨੂੰ ਬਿਲਕੁਲ ਨਹੀਂ ਆਈਡੀਆ ਕੀ ਚੀਜ਼ ਨੇ। ਅਗਰ ਤੁਸੀਂ ਇਹਨੂੰ 5 ਸਾਲ ਦੇ ਜਵਾਕ ਨੂੰ ਸਮਝਾਉਣਾ ਹੋਵੇ, ਹਾਊ ਵੁੱਡ ਯੂ ਐਕਸਪਲੇਨ? Okay, simple as that. If you want to make a pizza, you need a really strong flour. Okay. You want to make a bread, medium to high strength flour, it's perfect. If you want to make cakes, you need very soft flour. Okay. ਜਿਹੜਾ easily soluble ਹੋ ਜਾਏ। Yeah. Okay. ਸਹੀ ਹੈ। ਹੁਣ ਡਿਊਰਿੰਗ ਆਲ ਥੀਸ ਪ੍ਰੋਸੈਸ ਹਨ, ਹੁਣ 6 ਸਾਲ ਹੋ ਗਏ ਤਰਮਨ ਨੂੰ ਬੇਕਿੰਗ ਕਰਦੇ ਆ। ਕਈ ਵਾਰ ਹੁੰਦਾ ਕਿ ਆਪਾਂ ਕੋਈ ਨਵੇਂ ਐਕਸਪੈਰੀਮੈਂਟ ਕਰਦੇ ਰਹਿੰਦੇ ਕਿ ਯਾਰ ਮੈਂ ਅੱਜ ਆਹ ਚੀਜ਼ ਬਣਾ ਕੇ ਦੇਖਦਾ, ਮੈਂ ਇਹਦੇ ਸਾਈਜ਼ ਪੋਰਸ਼ਨ ਚੇਂਜ ਕਰਕੇ ਦੇਖਦਾ, ਹੈ ਨਾ। ਇੱਦਾਂ ਹੋਇਆ ਕਦੇ ਕਿ ਕੋਈ ਚੀਜ਼ ਬਣਾਈ ਹੋਵੇ, ਕੋਈ ਬ੍ਰੈਡ ਬਣਾਇਆ ਹੋਵੇ ਜਾਂ ਕੇਕ ਬਣਾਇਆ ਹੋਵੇ ਇੱਦਾਂ ਦਾ ਜਿਹੜਾ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਸੀ, ਪਰ ਜਦੋਂ ਟੇਸਟ ਕੀਤਾ ਹੋਵੇ ਉਹ ਇਹ ਹਾਲੇ ਰੀਸੈਂਟਲੀ ਹੋਇਆ ਹਾਲੇ ਰੀਸੈਂਟਲੀ ਕਿ ਮੈਂ ਕ੍ਰਿਸਮਸ ਸਪੈਸ਼ਲ ਲੋਫ ਕਰ ਰਿਹਾ ਸੀਗਾ। ਓਕੇ। ਐਂਡ ਉਹਦੇ ਵਿੱਚ ਮੈਂ ਫਰੂਟ ਸੋਕ ਕਰਕੇ ਰੱਖ ਰਿਹਾ ਸੀਗਾ ਵਿਦ ਰਮ ਐਂਡ ਔਰੇਂਜ ਜੂਸ ਐਂਡ ਆਲ। ਸੌਰੀ, that was for the first time ਤੁਸੀਂ ਉਹ ਬਣਾ ਰਹੇ ਸੀ ਉਹ ਸਪੈਸਿਫਿਕ? ਹਾਂਜੀ, ਓਕੇ, that was the very first one, first trial, and I guess ਮੇਰੀ ਗਲਤੀ ਨਾਲ ਮੈਂ ਕਿੱਥੇ ਔਰੇਂਜ ਜੂਸ ਪਾਤਾ ਜ਼ਿਆਦਾ ਸੋਕਸ ਦੇ ਵਿੱਚ, ਤੇ ਰਿਅਲਾਈਜ਼ ਨਹੀਂ ਕੀਤਾ ਜਿਹੜਾ ਮੈਂ ਸਟਾਰਟਰ ਯੂਜ਼ ਕਰ ਰਿਹਾ that is a different one and because that is meant for the whole meal, and ਮੈਂ ਉਹ ਪਾਤਾ ਤੇ it was looking good, perfect, everything was fine, it was a tin loaf। ਤੇ ਮੈਂ ਜਿਵੇਂ ਸਲਾਈਸ ਕਰਕੇ ਟੇਸਟ ਕੀਤਾ, ਸਟ੍ਰੇਟ ਅਵੇ ਹਿੱਟ ਹੋਇਆ ਮੈਨੂੰ ਔਰੇਂਜ ਜੂਸ ਦਾ, ਲਾਈਕ ਖਟਾਸ ਜੀ। ਇੱਕ ਤਾਂ ਸਾਵਰਡੋ ਦੇ ਸਟਾਰਟਰ ਦਾ ਵੀ ਖੱਟਾਪਨ ਆ ਗਿਆ ਤੇ ਉਹਦਾ ਵੀ ਔਰੇਂਜ ਜੂਸ। ਕਿਸੇ ਹੋਰ ਨੂੰ ਟੇਸਟ ਕਰਾਇਆ ਸੀ? ਨਹੀਂ, ਮੈਂ ਹੀ ਸੀਗਾ। ਜਦ ਤੱਕ ਮੇਰਾ ਵਧੀਆ ਨਾ ਹੋਏ ਨਾ ਤਦ ਤੱਕ ਕਿਸੇ ਨੂੰ ਟੇਸਟ ਨਹੀਂ ਕਰਨਾ। ਕਿੰਨਾ ਟਾਈਮ ਲੱਗਿਆ ਸੀ ਇਹਨੂੰ ਹੋਰ ਸਾਰੇ ਪ੍ਰੋਸੈਸ ਨੂੰ? ਸੈਕਿੰਡ ਟ੍ਰਾਇਲ ਦੇ ਵਿੱਚ ਵਧੀਆ ਹੋ ਗਿਆ ਸੀਗਾ, ਕਿਉਂਕਿ ਮੈਨੂੰ ਇੰਨਾ ਪਤਾ ਲੱਗ ਗਿਆ ਸੀਗਾ ਕਿ ਕਿਹੜੀ ਯੂਨਿਟਸ ਐਡਜਸਟ ਕਰਨੀ ਪੈਣੀ ਹੈ, ਤੇ ਮੇਰੇ ਕੋਲ ਆਲਰੇਡੀ ਵੈਸੇ ਰੈਸਿਪੀ ਰੈਡੀ ਸੀਗੀ। ਸੋ ਵੀ ਹੈਵ ਬੇਕਰਸ ਵਿਚ ਆਰ ਕਨੈਕਟਡ ਟੂ ਈਚ ਅਦਰ, ਸੋ ਆਪਾਂ ਇਹ ਰੈਸਿਪੀਜ਼ ਇੱਕ ਦੂਜੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਕਿ ਲਾਈਕ ਮੈਂ ਉਹ ਰੈਸਿਪੀ ਫੋਲੋ ਕੀਤੀ ਤੇ ਮੈਂ ਇਹ ਚੀਜ਼ ਰਿਅਲਾਈਜ਼ ਨਹੀਂ ਕੀਤੀ ਮੇਰਾ ਸਟਾਰਟਰ ਆਲਰੇਡੀ ਹੀ ਬਹੁਤ ਜ਼ਿਆਦਾ ਖੱਟਾ ਹੈ, ਤੇ ਉਹਦੇ ਕਰਕੇ ਮੈਂ ਔਰੇਂਜ ਜੂਸ ਉਨਾ ਹੀ ਪਾਤਾ। ਤੇ ਔਰੇਂਜ ਜੂਸ ਵੀ ਉਹ ਕਦੇ ਕਦਾਰ ਹੁੰਦਾ ਹੈ ਕਿ ਬਹੁਤ ਜ਼ਿਆਦਾ ਖੱਟਾ ਹੋ ਜਾਂਦਾ, ਤੇ ਉਹ ਚੀਜ਼ ਮੈਂ ਰਿਅਲਾਈਜ਼ ਟੇਸਟ ਨਹੀਂ ਕੀਤਾ ਸੀਗਾ ਬਿਫੋਰ ਪੁਟਿੰਗ ਇਨ ਦੈਟ, ਤੇ ਜਦ ਮੈਂ ਉਹ ਕੀਤਾ ਇਟ ਵਾਸ ਜਸਟ way too like citrus and taste and all, and ਮੈਂ ਜਿਵੇਂ ਲਾਈਕ ਮੈਂ ਕਰਾਉਣ ਲੱਗਾ ਹੀ ਸੀਗਾ ਇੱਕ ਬਾਈ ਨੂੰ ਟੇਸਟ, ਮੈਂ ਕਿਹਾ ਓਕੇ ਇਟਸ ਗੋਇੰਗ ਇਨ ਦ ਬੈਂਡ। ਤੇ ਉਸ ਤੋਂ ਬਾਅਦ ਫਿਰ ਮੈਂ ਉਹੀ ਐਡਜਸਟਮੈਂਟਸ ਕੀਤੀ ਜੋ ਮੈਂ ਟੇਸਟ ਦੇ ਵਿੱਚ, ਮਾਊਥ ਫੀਲ ਦੇ ਵਿੱਚ ਸਾਰਾ ਕੁਝ ਫੀਲ ਕਰ ਰਿਹਾ ਸੀਗਾ, ਤੇ ਮੈਂ ਨੈਕਸਟ ਡੇ ਕੀਤਾ ਐਂਡ ਦੈਟ ਵਾਸ ਆਲ ਗੁੱਡ। ਵਾਓ। ਕਿੰਨੇ ਡਿਫਰੈਂਟ ਟਾਈਪਸ ਦੇ ਬ੍ਰੈਡ ਬਣਾ ਲੈਂਦੇ ਹੋ? ਮੈਂ ਸਰਚ ਕਰ ਰਿਹਾ ਸੀ, ਇਟਸ ਲਾਈਕ 100 ਟਾਈਪਸ। ਦੇयर ਆਰ ਮੈਨੀ ਟਾਈਪਸ, ਬਟ ਲਾਈਕ ਨੋਟੀ ਬ੍ਰੈਡ ਬੇਕਰ ਦੇ ਸਪੈਸ਼ਲ ਕੀ ਨੇ? 4 ਬ੍ਰੈਡ, 5 ਬ੍ਰੈਡ? ਮੋਸਟਲੀ ਆਈ ਕੈਨ ਸੇ baguettes, focaccias, sourdough and ciabatta। ciabatta, ਉਹ ciabatta ਬਹੁਤ ਪਸੰਦ ਹੈ। ਮੇਰੀ ਸਾਡੀ ਇੱਕ ਫਰੈਂਡ ਆ, ਉਹਨੇ ਮੈਨੂੰ ਖਵਾਇਆ ਸੀ ਇੱਕ ਵਾਰ। ciabatta is so good, seriously। it's a very wet dough, ਉਹਦਾ ਜਿੰਨਾ wet ਹੋਏਗਾ ਮੈਂ ਕਹਿੰਦਾ ਉਹਨਾਂ ਵਧੀਆ। it's hard to handle sometimes, but seriously that's one of the best bread ever। ਇਹ ਚਾਰੇ ਬ੍ਰੈਡ ਜਿਹੜੇ ਤੁਸੀਂ ਹੁਣ ਕਹੇ ਨੇ, ਚਾਰੇ ਬੰਦਾ ਘਰੇ ਬਣਾ ਸਕਦਾ? ਹਾਂਜੀ, ਈਜ਼ੀਲੀ। ਸਾਵਰਡੋ ਕੋਈ ਹਾਰਡ ਬੇਕਿੰਗ ਨਹੀਂ ਹੈਗੀ? ਬਿਲਕੁਲ ਨਹੀਂ। ਵਾਓ, ਓਕੇ। ਤੇ ਜੇ ਹੁਣ ਕੋਈ ਤੁਹਾਨੂੰ, ਸਾਡਾ ਕਲਾਇੰਟ, ਸਾਡਾ ਆਡੀਅנס ਹੈ ਜਿਹੜਾ ਤੁਹਾਨੂੰ ਅਪਰੋਚ ਕਰਨਾ ਚਾਹੁੰਦਾ, ਰਾਈਟ, ਹੈ ਨਾ, ਬੇਕਿੰਗ ਦੇ ਨਾਲ ਰਿਲੇਟਡ, ਹੁਣ ਕੁਐਸਚਨਸ ਨੇ, ਉਹਦੇ ਪਰਸਨਲ ਕੁਐਸਚਨਸ ਨੇ, ਹੋ ਸਕਦਾ ਮੈਂ ਸਾਰੇ ਕੁਐਸਚਨਸ ਪੁੱਛ ਵੀ ਨਾ ਸਕਾਂ, ਮੈਨੂੰ ਘੱਟ ਨੌਲੇਜ ਹੋਵੇ, ਤੇ ਕੈਨ ਅਪਰੋਚ ਯੂ। ਤੁਸੀਂ ਇੱਕ ਕੋਰਸ ਬਾਰੇ ਦੱਸ ਰਹੇ ਸੀ? ਹਾਂਜੀ, ਇਹ ਮੇਰੇ ਪ੍ਰਾਈਵੇਟ ਗਰੁੱਪਸ ਨੇ, ਲਾਈਕ ਬ੍ਰੈਡਸ ਐਂਡ ਪੇਸਟਰੀਜ਼। ਸੋ ਉਹਦੇ ਵਿੱਚ ਮੇਰੀ ਲਾਈਕ ਤੁਸੀਂ ਮੇਰੇ ਬਾਇਓ ਦੇ ਵਿੱਚ ਜਾ ਸਕਦੇ ਹੋ, ਐਂਡ ਉਹਦੇ ਵਿੱਚ ਤੁਸੀਂ ਸਰਵਿਸਿਜ਼ ਚੂਜ਼ ਕਰ ਸਕਦੇ ਹੋ, ਜਿਹਦੇ ਵਿੱਚ ਫਰਸਟ ਮੈਂਟਰਸ਼ਿਪ ਹੈਗਾ, ਤੇ ਉਹਦੇ ਵਿੱਚ ਤੁਹਾਨੂੰ ਐਕਸੈਸ ਮਿਲ ਜਾਏਗਾ ਮੇਰੇ ਗਰੁੱਪ ਦੇ ਵਿੱਚ, ਜਿਹਦੇ ਵਿੱਚ ਬਾਕੀ ਬੇਕਰਸ ਵੀ ਹੈਗੇ ਆ ਜਿਨ੍ਹਾਂ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ, ਐਂਡ ਮੈਂ ਵੀ ਪਰਸਨਲੀ ਗਾਈਡੈਂਸ ਦੂੰਗਾ ਤੁਹਾਨੂੰ ਤੇ ਹੈਲਪ ਕਰੂੰਗਾ। ਜੇ ਤੁਹਾਨੂੰ ਰੈਸਿਪੀ ਦੀ ਲੋੜ ਹੈ, ਰੈਸਿਪੀ ਫਰੋਮ ਐਨੀ ਇਸ਼ੂਜ਼, or if you want to even talk about like for commercial bakers that ਜਿਨ੍ਹਾਂ ਨੂੰ ਕੰਮ ਨਹੀਂ ਸੂਤ ਆਉਂਦਾ, ਜਿਵੇਂ ਨਵੇਂ ਆਉਂਦੇ ਆਪਾਂ, ਜਿਵੇਂ ਆਪਾਂ ਆਏ ਸੀਗੇ, ਸਾਨੂੰ ਨਹੀਂ ਕੰਮ ਸੀਗਾ ਆਉਂਦਾ,
ਤੇ ਕਿਹੜੀ ਪ੍ਰੋਬਲਮਸ ਉਹ ਕੰਮ ਤੇ ਫੇਸ ਕਰ ਰਹੇ ਆ ਈਦਰ ਇਫ ਇਟਸ ਲਾਈਕ ਵਰਕ ਵਾਈਜ਼ ਔਰ ਵਰਕ এনवायरमेंट like if they're getting bullied or anything or some dealing with some politics, so that's how I can help them out as work well. on mindset as well. Yeah. Traman, ਇੱਕ ਕੁਐਸਚਨ ਸ਼ਾਇਦ ਜਿਹੜੇ ਲੋਕੀ ਦੇਖ ਰਹੇ ਨੇ ਉਹਨਾਂ ਦਿਮਾਗ ਦੇ ਵਿੱਚ ਵੀ ਆਵੇ, how this is different than not about the mindset part, about the baking part if they watch videos on YouTube. देखो वीडियोस देख के लगता है कि बहुत इजी काम होएगा या exactly ते बहुत फन है, like it is fun, it is easy as well, but you have to manage your time when you're in the baking. ਤੁਹਾਨੂੰ ਹਰ ਇੱਕ ਚੀਜ਼ ਦਾ like you have to multitask things. ਤੁਹਾਨੂੰ ਇਹ ਨਹੀਂ ਕਿ ਮੈਂ ਹੁਣ ਪਾਤਾ ਮੇਰੇ ਕੋਲ 5 ਮਿੰਟ ਪਏ ਬ੍ਰੈਡ ਮੈਂ ਏਦਾਂ ਵੜ ਕੇ ਦੇਖੀ ਜਾਊਂਗਾ, ਬਟ ਉਹਦੇ ਨਾਲ ਤੁਸੀਂ ਦੂਜੇ ਕੰਮ ਵੀ ਕਰ ਸਕਦੇ ਹੋ and that's how you're going to go in a flow. That's going to give you efficiency at work and make your life easier. ਇਹ ਤਾਂ ਹੁਣ ਬੇਕਰਸ ਦਾ ਮੋਸਟਲੀ ਲੇਟ ਨਾਈਟ ਸਟਾਰਟ ਹੁੰਦਾ ਹੈ ਜਾਂ अर्ਲੀ ਮਾਰਨਿੰਗ ਸਟਾਰਟ ਹੁੰਦਾ। ਸਭ ਤੋਂ ਮੇਨ ਚੀਜ਼ ਸਾਡੀ ਇਹੀ ਹੁੰਦੀ ਹੈ ਕਿ ਛੇਤੀ ਪ੍ਰੋਡਕਸ਼ਨ ਕੱਢੀਏ ਕਿਉਂਕਿ ਸਵੇਰੇ ਕਸਟਮਰਸ ਨੇ ਆ ਜਾਣਾ। ਐਗਜ਼ੈਕਟਲੀ ਯਾ ਮੇਰਾ ਕੁਐਸਚਨ ਸੀ ਐਕਚੁਅਲੀ ਇਸ ਚੀਜ਼ ਦੇ ਉੱਤੇ ਕਿ ਹਾਊ ਲਾਈਕ ਕਿਸ ਟਾਈਮ ਤੁਸੀਂ ਉੱਠਦੇ ਹੋ? ਮੈਂ ਲਾਈਕ ਜਦ ਮੈਂ ਆਪਣੀ ਜੌਬ ਕਰ ਰਿਹਾ ਸੀਗਾ I was just sleeping 4 hours a day. Oh man. No, it's fine. 4 hours a day. Yep. And that was like I used to start 5 p.m. till 5 in the morning. But depends. Sometimes if it's busy, maybe 6 or 7. But with the time, मैं like manage कर लिया सीगा अपने आप नू कि like 10-hour shift I was completing in 7 and 8 hours and coming back home. ਜਿਹੜੇ ਥੋੜਾ ਪ੍ਰਾਈਵੇਟ ਗਰੁੱਪ ਆ ਰਾਈਟ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਜਾ ਕੇ ਲੋਕੀ ਤੁਹਾਨੂੰ ਕਨੈਕਟ ਕਰ ਸਕਦੇ ਨੇ, what about those people they're like they want to just talk to you one off? Okay, like ਉਹ ਕਹਿ ਰਹੇ ਵੀ ਹਾਂ ਮੈਨੂੰ ਸਿਰਫ ਇੱਕ ਸਪੈਸਿਫਿਕ ਬ੍ਰੈਡ ਦੀ ਰੈਸਪੀ ਜਾਂ ਇਹਦੇ ਵਿੱਚ ਟ੍ਰੇਨ ਚਾਹੀਦਾ, they still have to go and connect that group or they can just if they want recipe or like your guidance, yeah, then it's the mentorship group only. They can just come and they can ask me there. And they ask you, you sort out the whole thing. Is that you or do you have a team for that? I have one girl which is connected from Croatia. She's handling the pastry department. So she is the one who's a professional pastry chef. Pastry chef. हाँ जी, ते वो pastry group so संभाल रही है, ते क्योंकि उन्हें knowledge बहुत ज़्यादा है, like croissants and dishes and all that. Oh, love it. They even if it's like desserts. So वो भी professional chef मेरे नाल ही है. Nice. That's good if you have someone alongside with you, है ना? Great ਤੁਹਾਡੇ ਨਾਲ amazing. Guys, I think ਇੱਕ ਚੀਜ਼ ਬੜੀ ਜ਼ਿਆਦਾ ਇੱਥੇ important ਆ ਸਮਝਣ ਵਾਲੀ ਕਿ ਬੇਕਿੰਗ ਆਪਾਂ YouTube ਤੇ ਚਲਾ ਕੇ ਦੇਖ ਸਕਦੇ ਆਪਾਂ ਸਿੱਖ ਸਕਦੇ ਹਾਂ ਨਾ, ਪਰ ਕਿਤੇ ਨਾ ਕਿਤੇ ਕਿਸੇ ਸਪੈਸਿਫਿਕ ਬੰਦੇ ਨਾਲ ਕਨੈਕਟ ਹੋਣਾ, ਠੀਕ ਆ, ਤੇ ਕਦੇ ਤੁਹਾਨੂੰ ਕੋਈ ਕੁਐਸਚਨ ਆਉਂਦਾ ਉਸ ਚੀਜ਼ ਦੇ ਨਾਲ ਰਿਲੇਟਡ, you can't go back to that YouTube video and ask a question, huh? Like it's gonna take ages to reply. ਇੱਥੇ ਤੁਸੀਂ ਤਰਮਨ ਨਾਲ ਸਿੱਧਾ ਜਾ ਕੇ ਕਨੈਕਟ ਹੋ ਕਰ ਸਕਦੇ ਹੋ, ਉਸ ਗਰੁੱਪ ਦੇ ਵਿੱਚ ਕੁਐਸਚਨ ਪੁੱਛ ਸਕਦੇ ਆ, ਆਈ ਥਿੰਕ, ਹੈ ਨਾ? ਇਟਸ Q&A as well. Discord ਦੀ ਤਰ੍ਹਾਂ ਚੱਲਦਾ ਹੈ? ਨਹੀਂ Discord ਨਹੀਂ, ਥੋੜਾ different ਹੈ. Okay, it's just like I can say it's a Telegram group. Telegram group, okay, yes, yeah. So it's a Telegram group. So even if you want video call sessions, or like ਤੁਸੀਂ ਜੇ ਕੰਮ ਕਰ ਰਹੇ and you know it, ਮੈਂ ਦੇਖ ਕੇ ਵੀ ਦੱਸ ਸਕਦਾ ਕਿ like okay do this. Bonus. That's what I was saying. Yeah. Kitchen management करवानी है. जैसे हाले recently मैं टीपू की गया सीगा, अपने पंजाबी भाई हैगे उन्हां दी bakery है, and he was my first client from New Zealand. Nice. And ਉਹਨਾਂ ਨੂੰ like sourdough YouTube ਤੋਂ ਦੇਖ ਕੇ ਦੱਸ ਰਹੇ ਸੀ, like ਕਰ ਰਹੇ ਸੀ ਆਪਣੀ baking ਦੇ ਵਿੱਚ, and ਮੈਂ ਉਹਨਾਂ ਨੂੰ ਪੁੱਛਿਆ ਪੂਰਾ process ਕੀ ਹੈ ਤੁਹਾਡਾ, like you know like how you actually making the sourdough. ਉਹਨਾਂ ਦਾ starter was perfect. Everything was perfect. ਤੇ but बहुत rough texture आ रहा सीगा, and also like he was applying too much flour. मैं confused कि कुछ गड़बड़ है यार, ਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡਾ ਪ੍ਰੋਸੈਸ ਕੀ ਹੈ? then he told me ਕਿ ਮੈਂ ਸਿੱਧਾ ਕੋਲ ਕੇ ਸਾਰਾ ਕਰਦਾ ਨਾ। ਮੈਂ ਕਿਹਾ ਨਾ bro, this is not, do you autolyse? ਕਹਿੰਦੇ autolyse ਕੀ ਹੁੰਦਾ? ਮੈਂ ਕਿਹਾ autolyse ਹੁੰਦਾ ਜਦ ਤੁਸੀਂ flour, water ਤੇ starter ਨੂੰ mix ਕਰਕੇ you give it a rest. sourdough ਨੂੰ you need patience, you need to give it a proper rest, proper folds, ਤਾਂ ਹੀ ਉਹਦੀ ਗਲੂਟਨ ਦੀ ਕੀ ਕਹਿੰਦੇ, ਬਿਕੋਜ਼ ਇਟਸ ਅ ਵੈਰੀ ਵੇਟ ਡੋ, ਉਹਦੀ ਗਲੂਟਨ ਦੀ ਫਾਰਮੇਸ਼ਨ ਹੋਏਗੀ, ਉਹ ਸਟਰੈਂਥਨਿੰਗ ਆਏਗੀ, ਜਦ ਉਹਨੇ ਜੰਪ ਕਰਨਾ ਬ੍ਰੈਡ ਨੇ, ਇਟਸ ਗੋਨਾ ਹੋਲਡ ਦ ਸਟਰਕਚਰ ਐਂਡ ਯੂ ਗੈਟ ਅ ਬੈਟਰ ਕ੍ਰੰਬ ਐਂਡ ਅ ਸੌਫਟ ਕ੍ਰੰਬ। ਭਾਈ ਤੁਸੀਂ ਬਹੁਤ ਡਿਫਰੈਂਟ ਬੇਕਰੀਜ਼ 'ਚ ਕੰਮ ਕੀਤਾ ਆ, ਹਾਂਜੀ। what do you find the most common mistakes in every bakery? like ਜਿਹੜੇ ਲੋਕੀ ਆਪਣੇ ਮੋਸਟਲੀ ਹੁੰਦਾ ਵੀ ਹਾਲ ਹੈ ਇੱਥੇ ਹੀ ਪੰਗਾ, ਇੱਥੇ ਵੀ ਪੰਗਾ, ਇਹ ਜੀ ਕੋਈ ਮਿਸਟੇਕ ਤੁਹਾਨੂੰ ਲੱਗਦਾ ਜਿਹੜੀ ਹਰੇਕ ਜਗ੍ਹਾ ਹੁੰਦੀ ਹੈ ਮੋਸਟਲੀ?
ਕਿਚਨਸ ਦੇ ਵਿੱਚ? ਜੇ ਦੇਖਿਆ ਜਾਏ ਹਰ ਬੰਦਾ ਅਲੱਗ-ਅਲੱਗ ਥੋੜੇ ਕਨਸੈਪਟ ਨਾਲ ਆਪਣੇ ਪ੍ਰੋਡਕਟਸ ਬਣਾ ਰਿਹਾ। ਜਿਹੜੀ ਮੈਂ ਮੇਨ ਚੀਜ਼ ਹਲੇ ਜਿੰਨੀ ਬੇਕਰੀਜ਼ ਦੇ ਵਿੱਚ ਕੰਮ ਕੀਤਾ ਹੈ, there's lack of communication. There is. And like lack in communications ਕੁਝ ਚੇਂਜ ਹੋਇਆ ਜਾਂ ਕੁਛ ਹੈ, it's not proper communication ਕਿਉਂਕਿ ਸਾਡਾ early morning ਜਾਂ night start ਹੁੰਦਾ। ਉਹ ਸਵੇਰੇ ਉਹਨਾਂ ਨੇ ਕੁਝ ਚੇਂਜ ਕੀਤਾ ਹੋਏਗਾ, ਜਿਵੇਂ ਤੁਸੀਂ ਰਾਤ ਨੂੰ ਗਏ ਤੁਸੀਂ ਕਹੋਗੇ ਆ ਕੀ ਹੈ। That's totally different. ਉਹ ਕਦੇ-ਕਦੇ ਇਫੈਕਟ ਕਰਦਾ ਕਿ ਬੰਦਾ ਆਪਣਾ ਆਰਗੇਨਾਈਜ਼ ਹੋ ਕੇ ਆਇਆ ਹੁੰਦਾ ਤੇ ਫਿਰ ਉਹ ਸਾਰਾ ਕੰਮ ਉਥਲ-ਪੁਥਲ ਹੋ ਜਾਂਦਾ। ਹਾਂਜੀ। ਫਿਰ ਮੈਂ ਇੱਕ ਹੀ ਬ੍ਰੈਡ ਦੇ ਨਾਲ ਰਿਲੇਟਡ ਕੁਐਸਚਨ ਹੈ। ਲੈਟਸ ਸੇ ਕਿਸੇ ਨੇ ਇੱਕ ਨਵਾਂ ਬਿਜ਼ਨਸ ਸਟਾਰਟ ਕੀਤਾ, ਬੇਕਰੀ ਨਹੀਂ ਹੈਗੀ, ਮੇਰੇ ਇੱਕ ਫਰੈਂਡ ਨੇ, ਉਹਨਾਂ ਨੇ ਐਕਚੁਅਲੀ ਰੀਸੈਂਟਲੀ ਕਬਾਬ ਦਾ ਸਟਾਰਟ ਕੀਤਾ ਬਿਜ਼ਨਸ, ਬਟ ਉਹ ਇੱਕ ਸਪੈਸੀਫਿਕ ਬ੍ਰੈਡ ਮੰਗਵਾਉਂਦੇ ਨੇ ਇੱਕ ਸਪੈਸੀਫਿਕ ਕੰਪਨੀ ਤੋਂ ਤੇ ਬੜੀ ਟੇਸਟੀ ਬ੍ਰੈਡ ਆ। ਮੈਂ ਐਕਚੁਅਲੀ ਹੈਮਿਲਟਨ 'ਚ ਖਾਧੀ ਨਹੀਂ ਕਿਤੇ ਹੋਰ। ਬੜੀ ਸ਼ਾਨਦਾਰ ਬ੍ਰੈਡ ਆ ਉਹਨਾਂ ਕੋਲ ਅਵੇਲੇਬਲ ਆ। ਤੇ ਕੀ ਇੱਦਾਂ ਦੇ ਕਸਟਮਾਈਜ਼ ਆਰਡਰ ਵੀ ਕਰਦੇ ਸੀ? ਦੇਖੋ ਬੰਦਾ ਕਹਿੰਦਾ ਯਾਰ ਮੈਨੂੰ ਕੁਛ ਇੱਦਾਂ ਡਿਫਰੈਂਟ ਚਾਹੀਦਾ ਵਾ। ਹਾਂਜੀ, ਕੁਝ ਬੇਕਰੀਜ਼ ਕਰਦੀ ਹੈ। ਹੁਣ ਜਿਵੇਂ ਕਿ ਲਾਈਕ ਮੈਂ ਮਾਨੋ ਦੇ ਵਿੱਚ ਸੀਗਾ, ਉੱਥੇ ਬੇਬੀ ਕ੍ਰੋਸਾਂਟਸ ਬਣਦੇ ਹੁੰਦੇ ਸੀਗੇ, ਲਾਈਕ ਦ ਸਮੋਲ ਕ੍ਰੋਸਾਂਟਸ ਵਿਚ ਇਜ਼ ਜਸਟ ਅ ਸਪੈਸ਼ਲ ਆਰਡਰ, ਤੇ ਸਕੂਨਸ ਹੁੰਦੇ ਸੀਗੇ ਜਿਸ ਵਿਚ ਵਾਸ ਫॉर ਲਿਮਿਟਡ ਕੈਫੇਜ਼ ਐਂਡ ਆਲ। ਐਂਡ ਉਹ ਸੀਗਾ ਜਿਹੜਾ ਸਮੋਲ ਕ੍ਰੋਸਾਂਟ ਸੀਗਾ, ਉਹ ਹਫਰ ਸਟੋਰ ਸੀਗਾ ਆਪਣੇ ਉਹਦੇ ਲਈ ਰੱਖਦਾ ਹੁੰਦਾ ਸੀਗਾ। ਸੋ ਕੁਝ ਬੇਕਰੀਜ਼ ਕੁਛ ਆਈਟਮਸ ਹੁੰਦੀ ਜਿਹੜੀ ਕਸਟਮਰ ਦੀ ਡਿਮਾਂਡ ਹੈ, ਜਿਹੜੇ ਲਾਈਕ ਆ ਕੇ ਵਾਕ ਇਨ ਕਰ ਰਹੇ ਉਹਨਾਂ ਲਈ ਬਣਾ ਰਹੇ, ਤੇ ਕੁਛ ਜਿਵੇਂ ਕਿ ਲਾਈਕ ਬਾਹਰ ਦੇ। ਹੁਣ ਜਸਟ ਇਮੈਜਿਨ ਆਈ ਗॉट ਐਨ ਆਰਡਰ ਫॉर ਅ ਪੀਜ਼ਾ ਫॉर ਅ ਬੇਕਰੀ, ਬਟ ਵੀ ਡੋਨਟ ਮੇਕ ਪੀਜ਼ਾਸ। ਵੀ ਆਰ ਹੈਪੀ ਟੂ ਮੇਕ ਲਾਈਕ ਅ ਬਿਗ ਸਲੈਬ ਫॉर them, ਐਂਡ ਉਹਦੇ ਵਿੱਚ ਉਹ ਉਹਨਾਂ ਦਾ ਵੀ ਸਰ ਗਿਆ ਤੇ ਆਪਣਾ ਵੀ। ਤੇ because equipment same hai, recipes bhi almost same hai. So if you can do it, just do it. Wow. Bro, I like your idea, like how you started this online thing, and I've never met anyone in New Zealand in our community who's doing this stuff. So I really appreciate you for that, doing that part, honestly. But Triman, what is your actual goal with that? Like ਤੁਸੀਂ ਥੋੜਾ ਹੋਰ elaborate ਕਰ ਦੇਣਾ ਇਸ ਚੀਜ਼ ਨੂੰ। ਤੁਸੀਂ ਇਹਨੂੰ online ਕਰ ਲਿਆ, ਲੋਕੀ ਤੁਹਾਨੂੰ approach ਕਰ ਰਹੇ ਨੇ। What's your end goal? Like staying in New Zealand doing that, or just traveling the world and like? ਤੁਸੀਂ ਬਿਲਕੁਲ ਹੀ ਮੇਰੀ ਗੱਲ ਹੀ ਫੜ ਲਈ। ਅੱਛਾ, okay, ਮੇਰਾ ਮੇਨ ਇਹੀ ਹੈ ਕਿ ਲਾਈਕ I help as many bakers as I can all over the world. So ਮੇਰਾ online ਉਹ ਵੀ ਹੈਗਾ freelance consultation ਦਾ ਕਿ ਮੈਂ on site ਵੀ ਆ ਕੇ ਵੀ ਕਰ ਸਕਦਾ ਤੇ ਮੈਂ ਚਾਹਾਂ ਉਹਨਾਂ ਦੀ ਹੈਲਪ ਕਰਾਂ। ਜਿਵੇਂ ਹਾਲੇ ਮੈਂ ਰੀਸੈਂਟਲੀ ਟੀ ਬੁੱਕ ਮੈਂ ਤੁਹਾਨੂੰ ਦੱਸਿਆ ਗਿਆ ਸੀਗਾ, ਜੇ ਆਸਟ੍ਰੇਲੀਆ ਨਿਊਜ਼ੀਲੈਂਡ ਕਿੱਥੇ ਵੀ ਮਤਲਬ ਹੈਗੇ, ਆਮ ਹੈਪੀ ਟੂ ਕਮ ਐਂਡ ਹੈਲਪ them there, ਬਿਕਾਜ਼ ਆਉਣ ਵਾਲੇ ਟਾਈਮ 'ਚ AI ਆ ਜਾਣਾ ਐਂਡ ਉਹਨਾਂ ਨੇ ਕਾਫੀ ਲੋਕਾਂ ਦੀ ਜੌਬ ਲੂਜ਼ ਕਰਨੀ। ਜਰਮਨੀ ਦੇ ਵਿੱਚ ਕੁਝ ਮਸ਼ੀਨਰੀਜ਼ ਇੱਦਾਂ ਆ ਵੀ ਚੁੱਕੀਆਂ। there are some machineries which are making breads, like cutting the breads with machines and all, like 1000 breads in some limited time or something. So ਹੱਥੀ ਕੰਮ ਸਾਰਾ ਚੱਲ ਜਾਣਾ। I personally feel that honestly it is already happening in so many industries. ਲੋਕਾਂ ਨੂੰ ਹਜੇ ਸ਼ਾਇਦ ਨਹੀਂ ਇੰਨਾ ਪਤਾ ਲੱਗ ਰਿਹਾ, ਪਰ there are so many things that we still do. Like ਆਪਾਂ ਬਹੁਤ ਚੀਜ਼ਾਂ ਹਜੇ ਵੀ ਮੈਨੂਅਲੀ ਕਰਦੇ ਨੇ, ਪਰ ਲੋੜ ਨਹੀਂ ਹੈਗੀ। ਇਹ ਚੀਜ਼ਾਂ ਇੰਨੀਆਂ AI ਆ ਚੁੱਕੇ ਨੇ ਤੇ AI ਦੇ ਉੱਤੇ ਫ੍ਰੀ ਨੇ ਅਵੇਲੇਬਲ। ਇਹ ਤਾਂ ਐਕਚੁਅਲੀ ਸਪੈਸ਼ਲੀ ਇਸ ਪੋਡਕਾਸਟ ਕਰ ਰਹੇ ਹਾਂ ਇੱਕ ਲੋਕਾਂ ਨੂੰ ਅਵੇਅਰ ਕਰਨ ਲਈ, not the bad part of AI, the good part of AI, ਕਿ ਜਿਹੜਾ ਤੁਸੀਂ ਐਵਰੀ ਡੇ ਜਿਹੜੀ ਤੁਸੀਂ ਚੀਜ਼ਾਂ ਕਰਦੇ ਹੋ ਜਾਂ ਯੂਜ਼ ਕਰਦੇ ਹੋ, ਦਿਮਾਗ ਆਪਣਾ ਲਾਉਂਦੇ ਹੋ, ਤੁਹਾਨੂੰ ਲੋੜ ਨਹੀਂ ਇੰਨਾ ਦਿਮਾਗ ਲਾਉਣ ਦੀ। ਇਟਸ ਅਵੇਲੇਬਲ ਦੇਅਰ, ਹੈ ਨਾ। But yeah, now I get your point. So you want to help bakers around the world. You want to travel and do. Guys, within New Zealand and Australia, if you need a help, है ना, ਤੁਸੀਂ baking अपनी नवी shop start करना चाहते हैं, I think it's good to get a second opinion, or reach out to Triman on that, right? ਤੁਸੀਂ travel ਕਰ ਸਕਦੇ ਹੋ ਉਸ ਚੀਜ਼ ਤੇ, right, ਹੈ ਨਾ? Wow man, amazing. Triman, ਇੰਨਾ ਕੁਛ ਹੋ ਰਿਹਾ ਲਾਈਫ ਦੇ ਵਿੱਚ। ਹਾਂਜੀ। ਇੰਸਟਾ ਚਲਾ ਰਹੇ ਹੋ, ਠੀਕ ਹੈ, ਤੁਹਾਡੀ ਲਾਈਫ ਦੇ ਵਿੱਚ ਬੇਕਿੰਗ ਨੂੰ ਤੁਸੀਂ ਆਪਣਾ ਗਰੋ ਕਰ ਰਹੇ ਹੋ, ਆਨਲਾਈਨ ਵੀ ਬਿਜ਼ੀ ਰਹਿੰਦੇ ਹੋ। ਹਾਊ ਯੂ ਮੈਨੇਜ ਯੂਰ ਮੈਂਟਲ ਹੈਲਥ? ਮੈਂਟਲ ਹੈਲਥ, ਸੋ ਮੈਂ ਕਦੇ ਸਟ੍ਰੈਸ ਨਹੀਂ ਲੈਣਾ ਚਾਹੁੰਦਾ, ਸਿੰਪਲ ਦੀ ਗੱਲ। ਜਦ ਤੁਸੀਂ ਸਟ੍ਰੈਸ ਦੇ ਉੱਤੇ ਫੋਕਸ ਕਰਨ ਲੱਗ ਪਾਓਗੇ, ਤੁਸੀਂ ਆਪਣੀ ਕਰੰਟ ਜੋ ਚੀਜ਼ਾਂ ਕਰ ਰਹੇ ਹੋ ਉੱਤੇ ਫੋਕਸ ਕਦੇ ਨਹੀਂ ਕਰ ਪਾਓਗੇ। So I keep myself busy. I don't have time to be sad. Okay, good. Keep yourself busy. So 4 ਘੰਟੇ ਸੌਂਦੇ ਹੋ, ਕੰਮ 'ਚ ਬਿਜ਼ੀ ਰੱਖਦੇ ਹੋ। Are you trying to get away from something, or is it like this is how you want to?
I want to stay busy all the Nice. time. And जो मेरा goal है कि मैं इधर travel करके सारे all over the world मैं bakers ਨੂੰ help करा ते I just don't want any distraction. Very good. So you have to cut off people. ਨਿਸ਼ਾਨਾ ਰੱਖਿਆ ਹੈ, so that's good. Very good. ਨਹੀਂ ਚਾਹੀਦਾ ਵੀ ਇਦਾਂ ਹੀ ਆ। ਹਾਂਜੀ ਤੁਹਾਡੇ ਕੋਲ ਸਾਰੀ ਉਮਰ ਪਈ ਹੈ ਸੌਣ ਲਈ, ਠੀਕ ਹੈ, ਪਰ ਅਗਰ ਤੁਹਾਨੂੰ ਪਤਾ ਲੱਗ ਗਿਆ ਕਿ ਹਾਂ ਮੈਂ ਇਸ ਚੀਜ਼ ਦੇ ਉੱਤੇ ਕੰਮ ਕਰਨਾ ਤੇ you got the bakers you're saying like outside New Zealand, obviously time difference ਹੋਣਾ ਫਿਰ ਤਾਂ ਤੁਸੀਂ ਕਾਲ ਵਗੈਰਾ ਕਰਦੇ ਹੋ ਨਾ। ਹਾਂਜੀ ਹਾਂਜੀ ਵਾਓ ਮੈਨ ਵਾਓ। So yeah, ਕਦੇ ਵੀ like it can pop up anytime. ਹਾਂਜੀ ਘਰਦਿਆਂ ਦਾ ਕੀ ਰਿਐਕਸ਼ਨ ਸੀ ਜਦੋਂ ਘਰਦਿਆਂ ਨੇ ਦੱਸਿਆ ਕਿ ਇਹ ਚੀਜ਼ ਫੁੱਲ ਟਾਈਮ ਕਰਨੀ ਹੈ, ਕਿ ਪਿੱਛੇ ਕੋਈ ਇਦਾਂ ਦੀ ਬੈਕਗ੍ਰਾਉਂਡ ਹੈ ਨਹੀਂ, ਰਾਈਟ? No, they are all good. It is different bro, it is different because ਇੱਕ ਹੁੰਦਾ ਕਿ ਹਾਂਜੀ ਮੈਂ ਆਪਣੀ ਬੇਕਰੀ ਕਰਨੀ ਹੈ, ਰਾਈਟ? ਹਾਂਜੀ ਹਾਂਜੀ ਕਰਦੇ ਸੀ ਲਾਈਕ ਆਪਣਾ ਬਿਜ਼ਨਸ ਕਰ ਲਿਆ। ਹਾਂਜੀ ਹਾਂਜੀ ਇੱਕ ਕਹਿੰਦਾ ਵੀ ਮੈਂ ਬ੍ਰੈਡ ਬੇਕਿੰਗ ਕਰਨੀ ਆ, ਆਪਣਾ ਬਿਜ਼ਨਸ ਨਹੀਂ ਕਰਨਾ ਸਟਾਰਟ, ਪਰ ਲੋਕਾਂ ਨੂੰ ਸਿਖਾਉਣਾ। ਹਾਂਜੀ ਹਾਊ ਵਾਸ ਦੈਟ? ਲਾਈਕ they are supportive. ਮੈਂ ਇਹ ਨਹੀਂ ਕਹਿੰਦਾ ਕਿ ਲਾਈਕ ਥੋੜਾ ਹੋਇਆ ਸੀ, ਕਹਿੰਦੇ ਕਿ ਨਹੀਂ ਤੂੰ ਜੌਬ ਵੀ ਕਰੀ ਚੱਲ ਕਿ ਆਪਣਾ ਤੇਰਾ ਲਾਈਕ ਖਰਚਾ ਪਾਣੀ ਚੱਲ ਜਾਊਗਾ, ਬਿਕਾਜ਼ ਦੇ ਡੋਨਟ ਸੀ ਐਜ਼ ਅ ਸਟੇਬਲ ਇਨਕਮ, ਰਾਈਟ? ਹਾਂਜੀ ਤੇ ਆਪਣਾ ਮੇਰਾ ਇਹ ਸੀਗਾ ਕਿ ਲਾਈਕ ਨਹੀਂ ਹੁਣ ਇਹ ਵੀ ਮੇਰਾ ਆਪਣਾ ਬਿਜ਼ਨਸ ਹੀ ਹੈ। ਐਗਜ਼ੈਕਟਲੀ ਇਹ ਵੀ ਮੇਰਾ ਆਪਣਾ ਬਿਜ਼ਨਸ ਹੀ ਹੈ, even if I'm starting from zero and which I already started a year ago. ਤੇ ਮੈਂ ਵੀ ਲਾਈਕ ਮੈਨੂੰ ਕੋਈ ਨੌਲੇਜ ਨਹੀਂ ਸੀ ਕਿ ਨਾ ਕੁਛ, ਬਟ ਜਿਵੇਂ ਕਿ ਮੈਂ ਹੁਣ ਵੀ ਕਰ ਹੀ ਰਿਹਾ। ਇੱਕ ਟਾਈਮ ਸੀਗਾ ਜਿੱਥੇ ਲਾਈਕ max 2 or 3 people were there within like first few months and now it's 100 plus. Wow. And so ਮੈਨੂੰ ਦਿਖ ਰਿਹਾ potential ਕਿ ਹਾਂ ਹੈਗਾ, ਮੈਂ ਤਾਂ ਹੀ ਕਰਕੇ ਕੰਟੀਨਿਊ ਤੇ ਪੇਰੈਂਟਸ ਆਰ ਸਪੋਰਟਿੰਗ ਮੀ ਵੈਲ। ਨਾਈਸ। ਸੋ ਉਹ ਵੀ ਮੈਨੂੰ ਕਹਿੰਦੇ ਕਿ ਲਾਈਕ ਤੂੰ ਹੁਣ ਕਰ, ਇਟਸ ਯੋਰ ਲਾਈਫ, ਯੂ ਡੂ ਵਾਟ ਯੂ ਲਾਈਕ। ਸੋ ਇਸ ਤੋਂ ਵੱਡੀ ਸਪੋਰਟ ਹੋਰ ਕੀ ਨਹੀਂ ਡੈਫੀਨਿਟਲੀ, ਕਿਉਂਕਿ ਜਿਵੇਂ ਆਪਾਂ ਪਹਿਲਾਂ ਇਸ ਚੀਜ਼ ਨੂੰ ਡਿਸਕਸ ਕੀਤਾ ਸੀ ਕਿ ਆਪਣੇ ਪੇਰੈਂਟਸ ਨੂੰ ਸਪੋਰਟ ਵੀ ਹੋਣਾ ਚਾਹੀਦਾ ਬੱਚੇ ਲਈ, ਵੀ ਉਹਦੇ ਲਈ ਵੀ ਉਹ ਬੁਲੀ ਨਾ ਹੋਵੇ। ਆਪਾਂ ਕਹਿ ਰਹੇ ਹਾਂ ਕਿ ਹੁਣ ਚੀਜ਼ਾਂ ਚੇਂਜ ਹੋ ਰਹੀਆਂ ਨੇ, ਜਨਰੇਸ਼ਨ ਚੇਂਜ ਹੋ ਰਹੀ ਆ, ਬਟ ਇਹ ਵੀ ਕਿਤੇ ਨਾ ਕਿਤੇ ਹਜੇ ਆਈ ਥਿੰਕ ਇੱਕ ਗੈਪ ਹੈ ਇਸ ਚੀਜ਼ ਦਾ। ਕੁਛ ਕਰੀਅਰਸ ਨੂੰ ਕਹਿ ਲਓ ਕਿ ਕਰੀਅਰ ਨਹੀਂ ਦੇਖਿਆ ਜਾਂਦਾ। ਹਾਂਜੀ ਸਮਝਦੇ ਮੇਰੀ ਗੱਲ? ਬਿਲਕੁਲ। ਹਨਾ ਹਜੇ ਵੀ ਕਿਤੇ ਨਾ ਕਿਤੇ ਉਹ ਹੈ ਕਿ ਯਾਰ ਇਹ ਠੀਕ ਆ, ਕਰ ਲਵੇ ਹੁਣ, ਕਰ ਲਵੇ ਚੱਲ ਅਗਲੇ ਸਾਲ ਤੱਕ ਜੌਬ ਕਰਨੀ ਲੱਗ ਜੂਗਾ। ਬਿਲਕੁਲ ਮੇਰੇ ਨਾਲ ਹੋਇਆ, ਬਹੁਤ ਲੋਕਾਂ ਨਾਲ ਹੁੰਦਾ obviously, that's why the reason I ask you a question ਨਾ ਕਿ ਅਗਰ ਘਰ ਤੋਂ ਇਸ ਚੀਜ਼ ਦੀ ਸਪੋਰਟ ਆ, that's amazing। ਹਾਂਜੀ ਉਹੀ ਹੈ, ਲਾਈਕ ਲੋਕਾਂ ਨੇ ਕਹਿਣਾ ਕਿ ਉਹ ਯਾਰ ਇਹ ਤਾਂ ਆਟਿਆਂ 'ਚ ਰੁਲਿਆ ਫਿਰਦਾ। ਇਹ ਚੀਜ਼ ਲਾਈਕ ਮੈਂ ਕਾਫੀ ਸੁਣੀ ਜਦ ਮੈਂ ਇੰਡੀਆ ਵੀ ਗਿਆ ਸੀਗਾ, ਲਾਈਕ ਆਫਟਰ 5 years I went back home and ਸੋ ਕਹਿੰਦੇ ਸੀਗੇ ਕਿ ਅੱਛਾ ਕੀ ਬੇਕਰੀ ਦੇ ਵਿੱਚ ਉਹ ਐਂਡ ਆਮ ਲਾਈਕ ਪੱਕੇ ਹੋ ਕੇ ਕੀ ਕਰਨਾ ਦੋ ਬਾਅਦ? ਹਾਂ ਨਹੀਂ ਪੱਕੇ ਪਹਿਲਾਂ ਹੁੰਦਾ ਵੀ ਹਾਂ ਪੱਕੇ ਹੋਣ ਲਈ ਕਰਦਾ ਹੋਣਾ, that's fine ਹਨਾ। ਤੇ ਕੀ ਲਾਈਕ ਆਟੇ 'ਚ ਹੀ ਰੁਲਦਾ ਰਹਿੰਦਾ, ਕੀ ਕਰਦਾ ਫਿਰਦਾ ਲਾਈਕ। ਬਟ ਮੈਂ ਉਸ ਚੀਜ਼ ਨੂੰ ਕਦੇ ਆਪਣੇ ਇਹ ਨਹੀਂ ਲਿਆ ਕਿ ਯਾਰ ਕਿ ਆਈ ਡੋਂਟ ਕੇਅਰ, ਬਿਕਾਜ਼ ਐਟ ਦੀ ਐਂਡ ਆਈ ਐਮ ਬੇਕਿੰਗ, ਇਟਸ ਮੇਕਿੰਗ ਮੀ ਹੈਪੀ। ਐਂਡ ਜੇ ਮੇਰਾ ਗੋਲ ਹੀ ਹੁੰਦਾ ਪੈਸਾ ਕਮਾਉਣਾ, there are different ways. There are so many different ways, and also follow the passion, follow the, I think that's important है ना। ਤੁਹਾਨੂੰ satisfaction ਮਿਲਦੀ ਆ ਜੇ ਆਟੇ ਨਾਲ ਤਾਂ why not, right? So you can be happy with dal and chawal as well, you can be happy with a good steak, but ਉਹ ਤੁਹਾਡੇ ਤੇ ਹੈ ਕਿ ਤੁਸੀਂ actually happiness ਕਿਵੇਂ ਲੱਭ ਰਹੇ ਹੋ। ਹੁਣ ਮੇਰੇ ਲਈ ਇਹ ਹੈ ਕਿ I treat myself every time, like if I want to get some expensive clothing or anything, like that's me giving a gift to me, like it's my earned money and all, or like if I want to just go grab a coffee for a day, and he's making it now, right? So guys, ਇੱਕ ਚੀਜ਼ ਨੂੰ ਥੋੜਾ ਸਮਝਣ ਦੀ ਇੱਥੇ ਬਹੁਤ ਲੋੜ ਆ ਕਿ baking is not like ਹਾਂ ਚਲ ਠੀਕ ਹੈ ਐਵੇਂ ਜੀ ਜੌਬ, it is a really skilled job, ਠੀਕ ਆ। ਆਪਾਂ ਬਾਹਰ ਜਾਂਦੇ ਹਾਂ ਕਿਤੇ, ਆਪਾਂ ਕਿਤੇ ਕਹਿ ਲਓ ਕਿ ਕੁਈਨਸਟਾਊਨ ਵਗੈਰਾ ਗਏ ਹਾਂ, ਕਿਤੇ ਉੱਥੇ ਅੱਛੀ ਬੇਕਰੀ ਲੱਗਦੀ ਆ, ਵਾਓ ਕਿੰਨਾ ਸੋਹਣਾ ਸਮਾਨ ਆ, ਉਹ ਇਹ ਗੁਰੇ ਨੇ ਬਣਾਇਆ ਹੈ ਤਾਂ ਇੰਨਾ ਵਧੀਆ। ਆਈ ਥਿੰਕ ਐਪਰੀਸ਼ੀਏਟ ਕਰਨਾ ਚਾਹੀਦਾ ਆਪਣੀ ਕਮਿਊਨਿਟੀ ਦੇ ਵਿੱਚ ਵੀ ਲੋਕਾਂ ਨੂੰ ਜਿਹੜੇ ਵਧੀਆ ਬੇਕਿੰਗ ਕਰ ਰਹੇ ਨੇ, ਠੀਕ ਹੈ, ਜਿਹੜਾ ਸਿੱਖਣਾ ਚਾਹੁੰਦੇ ਆ ਉਹਨਾਂ ਨੂੰ। ਓਬਵੀਅਸਲੀ ਯੂ ਹੈਵ ਦ ਸੋਰਸ ਨਾਓ, ਹੈ ਨਾ, ਯੂ ਕੈਨ ਆਲਵੇਜ਼ ਰੀਚ ਆਊਟ ਟੂ ਹਿਮ। ਤੇ ਤ੍ਰਿਮਨ ਥੋੜ੍ਹਾ ਜਿਹਾ ਮੈਨੂੰ ਤੁਸੀਂ ਆਪਣੇ ਬਾਰੇ ਦੱਸੋ ਬੇਕਿੰਗ ਆਉਣ ਤੋਂ ਪਹਿਲਾਂ, ਠੀਕ ਹੈ। ਮੈਂ ਇੱਕ ਚੀਜ਼ ਮਿਸ ਕਰ ਗਿਆ ਐਕਚੁਅਲੀ ਤੁਹਾਡੀ। ਤੁਸੀਂ ਕਹਿ ਰਹੇ ਹੋ ਕਿ +2 ਤੋਂ ਬਾਅਦ ਮੈਂ ਇੱਥੇ ਆ ਗਿਆ ਸੀ ਲੈ ਕੇ ਸਟੱਡੀ, ਹੈ ਨਾ। ਜਿਹੜਾ ਉਹ ਪਾਰਟ ਸੀ ਵਿੱਚ ਟੁੱਟਿਆ ਸਪੋਰਟਸਸ਼ਿਪ ਤੋਂ ਨਾ, ਸਪੋਰਟਸਮੈਨਸ਼ਿਪ ਤੋਂ ਬਾਅਦ ਤੁਸੀਂ ਕਿਹਾ ਮੈਂ ਬੇਕਿੰਗ 'ਚ ਆਉਣਾ, ਉਸ ਦੌਰਾਨ ਕਿੱਦਾਂ ਚੱਲ ਰਿਹਾ ਸੀ? ਕਿਉਂਕਿ ਇੰਨਾ ਸਟ੍ਰੈਸ ਸੀ ਘਰ ਦੇ ਵਿੱਚ ਬਿਕਾਜ਼ ਆਫ ਦੈਟ, ਨਾ ਸਪੋਰਟਸ ਨਹੀਂ ਕੰਟੀਨਿਊ ਕਰ ਰਹੇ ਸੀ। ਤੇ ਬੇਕਿੰਗ ਉਸ ਟਾਈਮ ਕਿਵੇਂ ਆ ਗਈ ਦਿਮਾਗ 'ਚ?
ਸੋ ਇੱਦਾਂ ਹੋਇਆ ਕਿ ਲਾਈਕ ਜਦ ਡਾਕਟਰਸ ਨੇ ਕਹਿਤਾ ਕਿ ਗਰੋਥ ਨਹੀਂ ਹੋਣੀ, ਸੋ ਦੈਟ ਵਾਸ ਲਾਈਕ ਅ ਫੁੱਲ ਸਟਾਪ ਔਨ ਮਾਈ ਗੇਮ। ਕੀ ਪਤਾ ਅੱਜ ਮੈਂ 올림픽 ਲਈ ਵੀ ਖੇਡ ਰਿਹਾ ਹੁੰਦਾ ਜੇ ਉਹ ਚੀਜ਼ ਨਾ ਹੁੰਦੀ। ਐਗਜ਼ੈਕਟਲੀ, ਕਿਉਂਕਿ ਮੈਂ ਉੱਥੇ ਐਕਚੁਅਲੀ ਮੇਰੇ ਦਿਮਾਗ 'ਚ ਕਿਉਂ ਆ ਰਿਹਾ, ਕਿਉਂਕਿ ਇੱਕ ਮਾਈਂਡਸੈਟ ਹੈਗਾ ਐਥਲੀਟ ਦਾ ਉਸ ਟਾਈਮ, ਹੈ ਨਾ, ਕਿ ਉਹ ਟੋਟਲੀ ਡਿਫਰੈਂਟ ਜ਼ੋਨ ਦੇ ਵਿੱਚ ਆ, ਇੰਜਰੀ ਹੁੰਦੀ ਆ, ਹੈ ਨਾ, ਥੋੜਾ ਸੈਡ ਹੁੰਦਾ ਬੰਦਾ, then you choose bakery, like ਉਹ ਗੈਪ ਮੈਨੂੰ ਰਹਿ ਗਿਆ ਦਿਮਾਗ 'ਚ। Honestly ਮੈਂ ਉਸ ਟਾਈਮ ਮੈਨੂੰ ਪਤਾ ਹੀ ਨਹੀਂ ਸੀਗਾ ਡਿਪਰੈਸ਼ਨ ਹੁੰਦਾ ਕੀ ਆ। Honestly ਇੱਕ ਬਣਾ ਚੁੱਕੇ ਲੋਕੀ ਕੀ ਲਾਈਕ ਮੈਂਟਲ ਹੈਲਥ ਇਹ, ਬਟ ਜਿਵੇਂ ਬੱਚਾ ਸੀਗਾ ਉਹ ਕਦੇ ਵੀ ਸੈਡ ਨਹੀਂ ਰਹਿੰਦਾ ਸੀਗਾ, ਉਹ ਖੇਡਦਾ ਹੈ ਜਾਂ ਫਿਰ ਆਪਣਾ ਕੁਝ ਇਨਵੋਲਵ ਰਹਿੰਦਾ ਕਿਸੇ ਚੀਜ਼ ਦੇ ਵਿੱਚ, ਇੰਗੇਜ ਰਹਿੰਦਾ, ਉਹਨੂੰ ਕਦੇ ਇਹ ਵੀ ਨਹੀਂ ਪਤਾ ਹੋਗਾ ਹੀ ਔਰ ਸ਼ੀ ਇਜ਼ ਟਾਇਰਡ। ਤੇ ਆਪਾਂ ਜਦੋਂ ਵੱਡੇ ਹੁੰਦੇ ਆ ਸਾਡੇ ਬਸ ਇੱਕ ਸੋਸਾਇਟੀ ਨੇ ਇੱਕ ਚੀਜ਼ ਬਣਾ ਚੁੱਕੇ ਹੈ ਕਿ ਲਾਈਕ ਨਹੀਂ ਤੁਹਾਡੀ ਮੈਂਟਲ ਹੈਲਥ ਵੀ ਹੁੰਦੀ ਹੈ, ਤੁਹਾਡਾ ਇਹ ਹੁੰਦਾ, ਉਹ ਇੱਕ ਹਵਾ ਬਣਾ ਰੱਖਿਆ, ਉਹ ਫਿਰ ਆਪਾਂ ਪਰਸਨਲੀ ਲੈਣ ਲੱਗ ਪੈਂਦੇ ਅੰਦਰ ਕਿ ਸਾਡੇ ਨਾਲ ਵੀ ਹੋ ਸਕਦਾ ਹੈ ਇਹ ਚੀਜ਼। ਬਟ ਜਦ ਤੁਸੀਂ ਆਪਣੇ ਦਿਮਾਗ 'ਚ ਉਹ ਚੀਜ਼ ਹਾਵੀ ਕਰਦੇ ਹੋ ਉਹ ਚੀਜ਼ ਕਰੇਗੀ ਇਫੈਕਟ। ਕੋਈ ਵੀ ਚੀਜ਼ ਹੋ, ਤੁਸੀਂ ਜਿਵੇਂ ਹੁਣ ਸਵੇਰੇ ਉੱਠ ਕੇ ਤੁਸੀਂ ਬਸ ਆਪਣੇ ਆਪ ਨੂੰ ਇਹ ਚੀਜ਼ ਕਹੋ ਆਈ ਐਮ ਦ ਬੈਸਟ, you will feel great every single day. I can do it. I'll be doing this. I'm going to be the best baker. That's my everyday thing. I'm going to be the best baker. And I'm still doing it. That's good, man. But still I think ਜੇ ਤੁਸੀਂ ਇਸ ਚੀਜ਼ ਦੇ ਉੱਤੇ ਇਹਨੂੰ ਇਦਾਂ ਨਾ ਲੈ ਕੇ ਜਾਓ ਕਿ mental health issues is not like small. It is still an issue, ਕਿਉਂਕਿ ਬਹੁਤ ਲੋਕ ਨੇ ਜਿਹੜੇ ਇਸ ਚੀਜ਼ ਬਾਰੇ ਗੱਲ ਨਹੀਂ ਕਰਦੇ। You had a really good mindset, I would say, ਕਿ ਤੁਸੀਂ ਉਸ ਚੀਜ਼ ਨੂੰ ਖੇਡ ਰਹੇ ਸੀ, ਥੋੜਾ ਇੰਗੇਜਮੈਂਟ ਸੀਗੇ, ਇਸ ਕਰਕੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ। ਬਹੁਤ ਲੋਕ ਨੇ ਆਈ ਥਿੰਕ ਆਪਣੀ ਕਮਿਊਨਿਟੀ 'ਚ ਹਜੇ ਵੀ ਇੱਦਾਂ ਦੇ ਲੋਕ ਹੈਗੇ ਨੇ, ਸਪੈਸ਼ਲੀ ਮੈਨ, ਠੀਕ ਆ। ਅੱਜ ਅਸੀਂ ਐਕਚੁਅਲੀ ਗੱਲ ਸਵੇਰੇ ਕਰ ਰਹੇ ਸੀ ਇਸ ਚੀਜ਼ ਉੱਤੇ ਕਿ ਨਵੰਬਰ ਦਾ ਮੰਥ ਚੱਲ ਰਿਹਾ, ਨਵੰਬਰ ਕਹਿੰਦੇ ਆ, ਵੀ ਮੁੱਛਾਂ ਰੱਖ ਕੇ ਜਿਹਨੂੰ ਸਪੋਰਟ ਕਰਦੇ ਆ, ਠੀਕ ਹੈ, ਵੀ ਹਾਂ ਵੀ ਨਵੰਬਰ ਦੇ ਵਿੱਚ ਮੁੱਛਾਂ ਰੱਖੋ ਤੇ ਮੈਨਸ ਮੈਂਟਲ ਹੈਲਥ ਨੂੰ ਸਪੋਰਟ ਕਰੋ। ਮੈਂ ਕਿਹਾ ਸਾਡੀ ਕਮਿਊਨਿਟੀ ਵਿੱਚ ਤਾਂ ਮੁੱਛਾਂ ਨਾਲ ਦਾੜੀ ਵੀ ਰੱਖਦੇ ਆ, ਪਰ ਮੈਨਸ ਮੈਂਟਲ ਹੈਲਥ ਕਿੰਨੇ ਨੇ ਸਪੋਰਟ ਕਰਦੇ ਨੇ, ਬਿਲਕੁਲ, ਠੀਕ ਆ। ਕਿੰਨੇ ਲੋਕ ਨੇ, ਕਿੰਨੇ ਬੰਦੇ ਨੇ ਜਿਹੜੇ ਆਪਣੇ ਸਟ੍ਰੈਸ ਬਾਰੇ ਕਦੇ ਗੱਲ ਹੀ ਨਹੀਂ ਕਰਦੇ, ਠੀਕ ਆ, ਆਪਣੇ ਆਪ ਲੈਂਦੇ ਰਹਿੰਦੇ ਨੇ, ਤੇ ਸਭ ਤੋਂ ਵੱਧ ਹਾਰਟ ਅਟੈਕ ਆਪਣੇ ਲੋਕਾਂ ਨੂੰ ਆਉਂਦੇ ਨੇ ਟੈਨਸ਼ਨਾਂ ਦੇ ਵਿੱਚ, ਕਿਉਂਕਿ ਗੱਲ ਨਹੀਂ ਕਰਦੇ, ਹੈ ਨਾ। ਗੱਲ ਕਰਨੀ ਚਾਹੀਦੀ ਹੈ, ਗੱਲ ਕਰੋ, ਡੈਫੀਨੇਟਲੀ there's always someone, ਹੈ ਨਾ, ਤੁਹਾਡੇ ਨਾਲ ਗੱਲ ਕਰ ਸਕਦਾ। ਸੌਰੀ ਆਪਾਂ ਆਫ ਟੌਪਿਕ ਚਲੇ ਗਏ ਥੋੜੇ ਉਸ ਚੀਜ਼ ਤੋਂ, ਬੈਕ ਟੂ ਦ ਬਿਜ਼ਨਸ। ਹੁਣ ਆਪਾਂ ਤਕਰੀਬਨ ਨਿਊਜ਼ੀਲੈਂਡ ਬਾਰੇ ਗੱਲ ਕਰੀਏ। ਤੁਹਾਡਾ ਕੋਈ ਮੈਂਟਰ ਐਕਸੈਪਟ ਦੈਟ ਇਟਾਲੀਅਨ ਗਰਲ ਜਿਹੜੇ ਤੁਸੀਂ ਪਹਿਲਾਂ ਦੱਸ ਚੁੱਕੇ ਹੋ, ਜਿਹੜਾ ਤੁਹਾਨੂੰ ਲੱਗਿਆ ਕਿ ਹਾਂ ਯਾਰ ਇਹ ਬੰਦੇ ਨੇ ਇਹਨੇ ਮੈਨੂੰ ਬੇਕਰ ਬਣਾਇਆ? ਦੋ ਜਣੇ ਹੈਗੇ ਆ, ਹਾਂ, ਸੇਮ ਮੇਰੇ ਪ੍ਰੀਵੀਅਸ ਵਰਕ ਪਲੇਸ, ਰੀਸ ਹਾਰਵੀ ਐਂਡ ਪੈਟਰਿਕ। ਉਹ ਕੌਣ ਨੇ ਸਾਨੂੰ? ਸੋ ਰੀਸ ਹਾਰਵੀ, he was my head baker ਜਦ ਮੈਂ ਡੇਲੀ ਬ੍ਰੈਡ ਦੇ ਵਿੱਚ ਸੀਗਾ, ਐਂਡ I used to follow him. He was a teacher in my school. ਮੈਂ NSIA ਤੋਂ ਪੜ੍ਹਿਆ ਸੀਗਾ, ਸੋ ਜਦ ਮੈਂ ਆਇਆ he resigned. And I used to hear about him a lot, that he's a really great baker. I think he's a third generation baker as well. Wow. And so मैं काफ़ी सुना like ਉਹਦੇ ਬਾਰੇ कि like Reese is a really good baker and he has a lot of knowledge and skills. I guess ਉਹਨੇ ਵੀ age 11 ਦੇ ਵਿੱਚ ਕੁਝ start ਕਰਤਾ ਸੀ ਕੰਮ ਜਾਂ ਕੁਝ ਏਦਾਂ ਸੀਗਾ। And when I heard about his story, that how from the bottom he came up, and he's still doing really great. And ਮੈਂ ਫਿਰ ਲਾਈਕ ਕਨੈਕਟ ਹੋਇਆ ਉਹਨਾਂ ਨਾਲ, ਤੇ ਉਹਨਾਂ ਨੇ ਮੈਨੂੰ ਹਰ ਇੱਕ ਚੀਜ਼ ਲਾਈਕ ਐਕਸਪਲੇਨ ਕਰਕੇ ਸਮਝਾਈ। ਉਹਨਾਂ ਦਾ ਇੱਕ ਪੇਸ਼ੈਂਸ ਲੈਵਲ ਦੇਖ ਕੇ ਮੈਨੂੰ ਇੰਨਾ ਵਧੀਆ ਫੀਲ ਹੋਇਆ ਕਿ ਲਾਈਕ ਮੈਂ ਸੁਣਦਾ ਸੀ ਬੇਕਰਸ ਆਰ ਗ੍ਰੰਪੀ ਐਂਡ ਆਲ, ਐਂਡ ਦਿਸ ਗਾਈ ਲਾਈਕ ਇੰਨਾ ਇੱਥੇ ਚੱਲ ਰਿਹਾ, ਐਂਡ ਹਾਊ ਕਮ ਹੀ ਸੋ ਲਾਈਕ ਯੂ ਨੋ ਕਾਮ ਐਂਡ ਪੂਰਾ ਪੋਲਾਈਟ ਹੈ। ਤੇ ਫਿਰ ਉਹ ਚੀਜ਼ ਵੀ ਮੈਨੂੰ ਵਧੀਆ ਲੱਗੀ ਕਿ ਨਹੀਂ ਯਾਰ ਏਦਾਂ ਵੀ ਬੇਕਰਸ ਹੈਗੇ। ਐਂਡ ਪੈਟਰਿਕ, ਹੀ ਇਜ਼ ਅਵਾਰਡਡ ਫॉर ਦ ਬੈਸਟ ਬੇਕਰ ਇਨ ਨਿਊਜ਼ੀਲੈਂਡ। ਓ ਵਾਓ। And so he owns Daily Bread. He owns Daily Bread. Okay. ਤੇ ਪੈਟਰਿਕ ਨਾਲ ਵੀ ਜਦ ਮੈਂ ਆਪਣਾ ਕੰਮ ਕਰਦਾ ਸੀਗਾ, ਸੋ ਉਹ ਉਹਦੇ ਜਿਵੇਂ ਦੱਸਦਾ ਸੀਗਾ ਕਿ ਲਾਈਕ ਤੁਸੀਂ ਸਕੋਰ ਕੀਤੀ ਹੈ ਬ੍ਰੈਡ, ਉਹਨੂੰ ਰੈਸਟ ਵੀ ਦੇਣੀ ਹੈ। ਲਾਈਕ ਇਹ ਚੀਜ਼ ਮੈਂ ਕਦੇ ਸੁਣੀ ਨਹੀਂ ਸੀਗੀ। ਸੋ ਆਈ ਸਟਾਰਟਡ ਪਿਕਿੰਗ ਅਪ ਹਿਜ਼ ਨੋਟਸ ਕਿ ਲਾਈਕ ਕਿਵੇਂ। ਸੋ ਦੈਟਸ ਵਾਈ ਜੇ ਮੇਰੀ ਸਕਿੱਲਸ ਨੂੰ ਪੋਲਿਸ਼ ਤੇ ਹੋਰ ਅੱਗੇ ਉਹਨਾਂ ਨੇ ਜੇ ਮੇਰੀ growth ਹੋਈ ਹੈ ਬ੍ਰੇਕਿੰਗ ਦੇ ਵਿੱਚ, that's because of them. Nice. And I still respect them a lot, and they are the best for me. Wow. See, this is good. You are appreciating the people, who push you forward and growth. Thodi growth shall be amazing. What is your favorite bread? Sourdough.
ਸਾਵਰਡੋ ਦੇ ਬੋਰਡ ਪਾ ਦੀ ਮੈਨੇ ਤਾਂ ਬੱਕਿਆ ਸਾਵਰਡੋ ਮੈਂ ਇੱਕ ਰੀਜ਼ਨ ਇਸ ਲਈ ਕਹਿਣਾ ਕਿਉਂਕਿ ਮੇਬੀ ਆਈ ਗੈਸ ਤੁਹਾਨੂੰ ਵੀ ਨਹੀਂ ਪਤਾ ਹੋਏਗਾ ਜਿਵੇਂ ਆਪਾਂ ਕੋਈ ਵਾਈਟ ਬ੍ਰੈਡ ਮੈਂ ਹੁਣ ਬ੍ਰਾਂਡਸ ਦਾ ਨਹੀਂ ਨਾਂ ਲੈਣਾ ਕੀ ਪਤਾ ਕੱਲ ਨੂੰ ਜਸਟ ਵਾਈਟ ਬ੍ਰੈਡ ਜਿਵੇਂ ਕੋਈ ਵੀ ਤੁਸੀਂ ਕਿਸੇ ਸੁਪਰਮਾਰਕੀਟ ਤੋਂ ਬ੍ਰੈਡ ਲੈ ਕੇ ਆਉਂਦੇ ਹੋ ਲਾਈਕ ਹੁਣ ਉਹਦੀ ਡੇਟ ਲਾਈਕ ਹਫਤੇ ਦੀ ਲਿਖੀ ਹੁੰਦੀ ਹੈ ਬੈਸਟ ਬਿਫੋਰ ਬਟ ਜਿਹੜੀ ਸਾਵਰਡੋ ਬ੍ਰੈਡ ਹੈ ਦੈਟਸ ਜਸਟ ਗੋਨਾ ਲਾਸਟ ਫॉर 3 or max 4 days if you keep it up so ਇੰਨਾ ਡਿਫਰੈਂਸ ਕਿਉਂ ਹੈ that's good to know man come on share with us so like sourdough ਦੇ ਵਿੱਚ ਹੈ ਸਿਰਫ 4 ingredients like flour salt water and starter so starter ਵੀ ਉਹ wild yeast ਹੈ ਕੋਈ ਏਦਾਂ processed ਕੁਛ ਨਹੀਂ ਹੈ so that's why it's just 4 ingredients it's organic and healthy for you and same that was the ancient times how the breads were made like sourdough ਦਾ origin Egypt ਤੋਂ ਹੋਇਆ ਸੀ ਸ਼ੁਰੂ ਤੇ ਹੁਣ ਜਿਹੜੀ ਇਹ breads ਹੈ ਇਹ last ਕਰ ਰਹੀ ਹੈ ਨਹੀਂ like you know for a week and all lasting long the only reason is ਕਿ ਇਹਦੇ ਵਿੱਚ emulsifiers ਇੰਨੇ ਪਾਏ ਹੋਏ ਆ chemicals ਵੀ ਹੈ ਕਿਉਂਕਿ ਮੈਂ ਕੁਝ ਬੇਕਰੀਜ਼ ਦੇਖ ਵੀ ਚੁੱਕਿਆ ਜਿਹਦੇ ਵਿੱਚ ਉਹਨਾਂ ਦੀ ingredients ਦੇ ਵਿੱਚ ਉਹ ਹੁੰਦੇ ਆ and which is like a slow poison for us it's not healthy ਲਾਈਕ ਹੁਣ ਛੋਟੇ ਛੋਟੇ ਬੱਚਿਆਂ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਰਹੀ ਹੈ ਛੋਟੇ ਛੋਟੇ ਬੱਚਿਆਂ ਨੂੰ ਕੁਝ ਗਲੂਟਨ ਇੰਟੋਲਰੈਂਟ ਪਤਾ ਨਹੀਂ ਕਿਵੇਂ ਹੋ ਜਾਂਦਾ ਲਾਈਕ ਹੁਣ ਉਹ ਜੇ ਕੈਮੀਕਲੀ ਉਹਦੇ ਵਿੱਚ ਜਿਵੇਂ ਗਲੂਟਨ ਪਾਊਡਰ ਲਾਈਕ ਉਹ ਮੈਂ ਐਗਜ਼ੈਕਟਲੀ ਕੈਮੀਕਲ ਨਹੀਂ ਕਹਿੰਦਾ ਬਟ ਇਟਸ ਪ੍ਰੋਸੈਸਡ ਉਹ ਖਾ ਰਿਹਾ ਬੱਚਾ ਆਫ ਕੋਰਸ ਦੇ ਗੋਣਾ ਫਾਲ ਇਲ ਵਾਓ ਸੋ ਮੇਰੇ ਕੋਲ ਘਰੇ ਲੱਗਦਾ ਚੇਂਜ ਹੋਊਗਾ ਬ੍ਰੈਡ ਸਾਡੇ ਘਰੇ ਆਉਂਦਾ ਮੈਂ ਤਾਂ ਜਾ ਕੇ ਹੀ ਪਹਿਲਾਂ ਲੈਕਚਰ ਮੈਂ ਆਪਣੇ ਘਰੇ ਦੇਣਾ ਸਾਵਰਡੋ ਵਾਲਾ ਅਮੇਜ਼ਿੰਗ ਇੱਕ ਮੇਰੇ ਕੋਲ ਦਿਮਾਗ 'ਚ ਕੁਐਸਚਨ ਆ ਸੀਗਾ ਕਿ ਆਬਵੀਅਸਲੀ ਮੈਨੂੰ ਲੱਗਦਾ ਉਹਦਾ ਆਨਸਰ ਵੀ ਤੁਸੀਂ ਸਾਵਰਡੋ ਹੀ ਦੇਣਾ ਵੀ ਇਫ ਯੂ ਆਰ ਅ ਬ੍ਰੈਡ ਤੇ ਤੁਹਾਡੇ ਤੋਂ ਕਿਚਨ ਦੇ ਵਿੱਚ ਤੁਹਾਡੇ ਬ੍ਰੈਡਸ ਨੇ ਤੁਹਾਡੇ ਨਾਲ ਗੱਲਾਂ ਕਰਦੇ ਹੁੰਦੇ ਵੀ ਸਭ ਤੋਂ ਵੱਧ ਗੱਲਾਂ ਤੁਸੀਂ ਕਿਹੜੇ ਬ੍ਰੈਡ ਨਾਲ ਕਰਨੀਆਂ ਸੀ ਮੈਂ ਤਾਂ ਸਾਵਰਡੋ ਨਹੀਂ ਕਹੂੰਗਾ ਕਿਉਂਕਿ ਉਹਦਾ ਚੱਕਰ ਇਹ ਹੈ ਸਾਵਰਡੋ ਦਾ ਚੱਕਰ ਇਹ ਹੈ ਕਿ ਮੋਸਟਲੀ ਮੈਂ ਸਾਵਰਡੋ ਬ੍ਰੈਡ ਹੀ ਕਹੂੰਗਾ ਜਿਹਦੇ ਨਾਲ ਗੱਲ ਕਰਨੀ ਹੈ ਕਿਉਂਕਿ ਸਾਵਰਡੋ ਦਾ ਚੱਕਰ ਇਹ ਹੈ ਉਹਦੇ ਡਿਫਰੈਂਟ ਟੈਂਪਸ ਵੀ ਹੁੰਦੇ ਕਦੇ ਕਲਾਈਮੇਟ ਕੰਡੀਸ਼ਨਸ ਦੇ ਨਾਲ ਵੀ ਤੁਸੀਂ ਉਹਦੇ ਪਾਣੀ ਦਾ ਟੈਂਪ ਦੇਖਣਾ ਨਹੀਂ ਤਾਂ ਉਹਦੀ ਰਾਈਜ਼ਿੰਗ ਕਿਉਂਕਿ ਉੱਪਰ ਨੀਚੇ ਹੋ ਸਕਦੀ ਹੈ ਉਹ that's going to affect your flavor as well and inconsistent product ਵੀ ਨਿਕਲੂਗਾ ਕਦੇ ਫਲੈਟ ਹੋ ਜਾਏਗਾ ਜਾਂ ਓਵਰਪ੍ਰੂਫ ਹੋ ਗਿਆ ਜਾਂ ਫਿਰ ਆਪਣਾ ਅੰਡਰ ਹੀ ਰਹਿ ਗਿਆ ਜਾਂ ਕਦੇ ਉਹਨੂੰ ਰੈਸਟ 'ਚ ਵਧੀਆ ਨਹੀਂ ਦਿੱਤੀ ਤੇ ਉਹਨੇ ਰਾਈਜ਼ ਹੀ ਨਹੀਂ ਉਹਦੀ ਫਰਮੈਂਟੇਸ਼ਨ ਅੰਦਰ ਹੋਣੀ ਨਹੀਂ in saying that ਅਗਰ ਤੁਸੀਂ ਮੈਨੂੰ ਸਾਵਰਡੋ ਦੀ ਰੈਸਪੀ ਦੇਣੀ ਹੈ ਹਾਂਜੀ ਕੁਇਕ ਸਾਵਰਡੋ ਦੀ ਰੈਸਪੀ ਦੇਣੀ ਹੈ what that will be okay audience ਨੂੰ ਦੱਸ ਦਿਓ ਤੁਹਾਡੀ best way to make the sourdough okay first make your starter so there are different types of starter as well so either you can go for 1:1 which is flour and water so 100 grams flour 100 grams ਪਾਣੀ ਉਹਨੂੰ ਪਹਿਲਾਂ ਘੋਲ ਕੇ ਰੱਖਤਾ ਤੇ ਉਹਨੂੰ ਲੈਵਲ ਪਹਿਲਾਂ ਉਹਦੇ ਜਾਰ ਦੇ ਵਿੱਚ ਕਰ ਲਓ ਕਿ ਇੰਨਾ ਲੈਵਲ ਸੀਗਾ ਜਦ ਕੀਤਾ it's going to start fermenting in so ਅਗਲੇ ਦਿਨ ਵੀ same step repeat ਕਰੋ 1:1 so flour water and that 100 ਗ੍ਰਾਮ ਉਹੀ ਜਿਹੜਾ ਤੁਸੀਂ ਘੋਲਿਆ ਸੀਗਾ ਉਹਨੂੰ ਮਿਕਸ ਕਰੋ then it's going to start rising ਜਿਵੇਂ ਉਹ ਰਾਈਜ਼ ਹੋਣਾ ਸ਼ੁਰੂ ਹੋ ਗਿਆ ਤੇ ਓਵਰ ਵੀ ਨਹੀਂ ਕਰਨ ਦੇਣਾ ਕਿਉਂਕਿ ਉਹ ਮਰ ਵੀ ਸਕਦਾ it's like a baby you have to feed it every day and ਉਹਨੂੰ ਆਪਣਾ ਕੀ ਕਹਿੰਦੇ ਜੇ ਤੁਸੀਂ ਉਹਦੀ ਫਰਮੈਂਟੇਸ਼ਨ ਸਲੋ ਕਰਨਾ ਚਾਹੁੰਦੇ ਹੋ ਫ੍ਰਿਜ ਦੇ ਵਿੱਚ ਰੱਖ ਦਿਓ ਫਿਰ ਉਸ ਨੂੰ ਯੂਜ਼ ਕਰੋ ਆਪਣੀ ਬ੍ਰੈਡ ਲਈ ਹੁਣ ਜਿਵੇਂ ਕਿ let's take 1k if you want to make a one loaf I have a recipe at the moment in my phone but like 500 grams of flour and if you want to keep hydration for around let's take 70% so flour ਦੇ ਹਿਸਾਬ ਨਾਲ ਤੁਸੀਂ 70% ਉਹਦੀ hydration ਦਾ ਕੱਢ ਦੇਣਾ that's going to be your water and let's keep 20% of starter or like 30% ਉਹਦੇ ਹਿਸਾਬ ਨਾਲ flour ਦੇ ਹਿਸਾਬ ਨਾਲ because flour is always 100% so they are units ਹੁਣ ਤੁਸੀਂ ਮੋਸਟਲੀ ਐਡਜਸਟਮੈਂਟਸ ਜਿਹੜੀ ਕਰਨੀ ਉਹ ਥੱਲੇ ਵਾਲੀ ਯੂਨਿਟਸ ਦੀ ਕਰਨੀ ਹੈ ਕਿ ਜਿਵੇਂ ਫਲਾਵਰ ਹੋ ਗਿਆ ਸਾਲਟ ਘੱਟ ਰੱਖਣਾ ਹਮੇਸ਼ਾ that is max up to 2% that's it because that's going to make it slow rising control the rising ਮੈਨੂੰ ਇਹ ਵੀਡੀਓ ਦੇਖਣੀ ਪੈਣੀ ਦੁਬਾਰਾ ਕਿ ਮੇਰੇ ਕਈ ਕੁਝ ਬਾਉਂਸ ਗਏ ਪਰ ਮੈਂ ਰਿਕਾਰਡਡ ਕਰਾ ਲਿਆ ਜਾਣ ਕੇ ਜੇ ਕਿਉਂਕਿ ਸਾਨੂੰ ਲੋੜ ਪੈਂਦੀ ਹੈ ਅਸੀਂ ਕਲਿੱਪ ਤੇ ਵਾਪਸ ਜਾ ਕੇ ਦੇਖ ਸਕਦੇ ਹਾਂ ਓਕੇ ਦ ਬੈਸਟ ਵੇ ਟੂ ਮੇਕ ਦ ਸਾਵਰਡੋ there you go by Triman ਹੈ ਨਾ ਕੋਈ ਚੱਕਰ ਨਹੀਂ ਬਾਈ ਨਹੀਂ honestly ਕਿਉਂਕਿ ਮੈਂ ਚਾਹੁੰਦਾ ਸੀ ਇੱਕ ਅੱਧੀ ਰੈਸਪੀ ਤਾਂ ਸਾਨੂੰ ਪਤਾ ਲੱਗ ਜੇ ਸ਼ਾਇਦ ਅਸੀਂ ਬਣਾਉਣੀ ਕਦੇ ਆਪ ਕਦੇ ਵੀ ਨਹੀਂ ਬਟ ਥੈਂਕ ਯੂ ਫॉर ਸ਼ੇਅਰਿੰਗ ਦਿਸ
ਨਾਓ ਜਿਹੜੇ ਤੁਹਾਨੂੰ ਸੁਣ ਰਹੇ ਨੇ ਦੇਖ ਰਹੇ ਨੇ ਅੱਜ, ਠੀਕ ਆ, ਕੋਈ ਉਹਨਾਂ ਨੂੰ ਤੁਸੀਂ ਟਿਪਸ ਦੇਣੀ ਚਾਹੁੰਦੇ ਹੋ, ਕੁਝ ਚੀਜ਼ ਸਾਂਝੀ ਕਰਨੀ ਚਾਹੁੰਦੇ ਹੋ, ਜਾਂ ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਨਵੇਂ ਬੇਕਰ ਨੇ ਜਾਂ ਬੇਕਿੰਗ ਕਰਨਾ ਚਾਹੁੰਦੇ ਨੇ? ਜੇ ਕੋਈ ਤੁਹਾਨੂੰ ਇੰਡੀਆ ਤੋਂ ਦੇਖ ਰਿਹਾ ਸਟੂਡੈਂਟ ਆ, ਉਹ ਇੰਡੀਆ ਤੋਂ ਬਾਹਰ ਐਜ਼ ਅ ਬੇਕਿੰਗ ਨੂੰ ਪ੍ਰੋਫੈਸ਼ਨ ਲੈ ਕੇ ਆਉਣਾ ਚਾਹੁੰਦਾ, ਉਹਦੇ ਲਈ stage is all yours. I would say inform everyone what you wanna say. Like ਸਾਰੇ ਜਿਹੜੇ ਮੈਂ ਕਹੂੰਗਾ ਕਮਰਸ਼ੀਅਲ ਬੇਕਰੀਜ਼ ਦੇ ਵਿੱਚ ਵੀ ਕੰਮ ਕਰ ਰਹੇ ਆ ਜਾਂ ਸਿੱਖਣਾ ਚਾਹੁੰਦੇ ਆ, just stay consistent. ਤੁਸੀਂ ਜਦ ਤੱਕ ਕੰਸਿਸਟੈਂਟ ਨਹੀਂ ਰਹੋਗੇ ਇਸ ਚੀਜ਼ ਦੇ ਵਿੱਚ, you will never grow in this industry. ਇਹ ਕਿ ਕਿਸੇ ਵੀ ਇੰਡਸਟਰੀ ਦੇ ਵਿੱਚ ਹੋਏ, ਜੇ ਤੁਸੀਂ ਗਰੋ ਕਰਨਾ ਚਾਹੁੰਦੇ, you have to stay consistent. Failures is the part of learning, and ਉਹਨੂੰ ਇੱਕ ਪੋਜ਼ਿਟਿਵ ਵੇ ਦੇ ਨਾਲ ਹੀ ਲਓ। ਇਹ ਨਹੀਂ ਕਿ ਮਤਲਬ ਕਿ ਮੇਰੇ ਤੋਂ ਹੁਣ ਖਰਾਬ ਹੋ ਗਿਆ ਤੇ ਹੁਣ ਮੇਰੇ ਤੋਂ ਨਹੀਂ ਹੋਣਾ ਜਾਂ ਕੁਛ। ਡੋਂਟ ਟੇਕ ਇਟ ਟੂ ਮਚ ਪਰਸਨਲੀ, ਐਂਡ ਆਲਸੋ ਜੌਬ ਨੂੰ ਪਰਸਨਲੀ ਕਦੇ ਨਾ ਲਓ, ਕਿਉਂਕਿ ਜਿਸ ਟਾਈਮ ਆਪਾਂ ਜੌਬ ਨੂੰ ਪਰਸਨਲੀ ਲੈਣਾ ਸ਼ੁਰੂ ਕਰ ਦਿੰਦੇ ਆ, ਉਹ ਸਾਡੇ ਮੈਂਟਲ ਹੈਲਥ ਤੇ ਕਰਦਾ ਇਫੈਕਟ, ਤੇ ਤੁਸੀਂ ਕਦੇ ਵੀ ਕਨਸੈਂਟਰੇਟ ਨਹੀਂ ਕਰ ਪਾਓਗੇ ਕੰਮ ਤੇ ਰਾਦਰ ਦੈਨ ਲਰਨਿੰਗ ਯੂ ਗੋਣਾ ਮੈਸ ਅਪ ਮੋਰ। ਸੋ ਜੇ ਤੁਹਾਨੂੰ ਉਹਦੇ ਵਿੱਚ ਵੀ ਕੁਝ ਗਾਈਡੈਂਸ ਚਾਹੀਦੀ ਹੈ, ਲਾਈਕ ਜਸਟ reach out to me and I'll help you out. Very nice, very nice. I think ਬਹੁਤ ਸਿੰਪਲ ਜਿਹੇ wording ਦੇ ਵਿੱਚ ਤ੍ਰਿਮਨ ਨੇ ਤੁਹਾਨੂੰ ਇਨਵਾਈਟ ਕੀਤਾ। ਜੇ ਤੁਸੀਂ ਬੇਕਿੰਗ ਦੇ ਵਿੱਚ ਜਾਣਾ ਚਾਹੁੰਦੇ ਹੋ, ਯੂ ਮੋਰ ਦੈਨ ਵੈਲਕਮ। ਇਹਨਾਂ ਦੇ ਇੰਸਟਾਗ੍ਰਾਮ ਦਾ ਟੈਗ ਮੈਂ ਨੀਚੇ ਸ਼ੇਅਰ ਕਰਤਾ, ਇੱਥੇ ਜਾ ਕੇ ਚੈੱਕ ਕਰੋ। ਬਹੁਤ ਸੋਹਣੀਆਂ ਸੋਹਣੀਆਂ ਰੀਲਸ ਨੇ, ਕੁਛ ਤਾਂ ਦੇਖ ਕੇ ਭੁੱਖ ਲੱਗਣ ਆ ਜਾਂਦੀਆਂ ਨੇ, ਯਾਰ ਹਾਏ ਅੱਜ ਰਾਤ ਨੂੰ ਇਹੀ ਖਾਣਾ ਹੈ ਰੋਟੀ ਦੇ ਵਿੱਚ। that's amazing. Triman, thank you once again brother for coming all the way down here ਤੇ ਸਾਡੇ ਨਾਲ ਇੰਨੀ ਸੋਹਣੀ ਸੋਹਣੀ ਗੱਲਾਂ ਕਰਕੇ ਆਪਣਾ ਤੁਸੀਂ ਸਾਨੂੰ ਪਰਸਨਲ ਵੀ ਸ਼ੇਅਰ ਕੀਤਾ, ਪ੍ਰੋਫੈਸ਼ਨਲ ਵੀ ਸ਼ੇਅਰ ਕੀਤਾ। ਆਈ ਹੋਪ ਲੋਕਾਂ ਨੂੰ ਤੁਹਾਡੀਆਂ ਗੱਲਾਂ ਬਹੁਤ ਚੰਗੀਆਂ ਲੱਗਣਗੀਆਂ ਤੇ ਤੁਹਾਨੂੰ ਅਪਰੋਚ ਕਰਨਗੇ। ਤੇ once again thank you very much for coming on ਹਾਂਜੀ what's next. What's next? Thank you. Oh good night bro.